बुझ दिलों विच चेतना दा रंग भर के देखिए, जिंदगी च मुश्किलों नूं हल करके देखिए। बुझ दिलों विच चेतना दा रंग भर के देखिए, जिंदगी विच मुश्किलों नूं हल करके देखिए। जिताउंदा है प्यार उत्तों पर दिल विच रखदा है खार, चल दिला एक वार फिर उस उत्ते मर के देखिए। माणिए सुपनिया दे रंग नूं नींद विच, नींद तो बाद फिर सुपनिया विच उतर के देखिए। ताजदारां दीआं गल्लां हो गईआं ने बहुतीआं, ताजदारां दीआं गल्लां हो गईआं ने बहुतीआं। किरतीआं दे हक दी वी गल करके देखिए, किरतीआं दे हक दी वी गल करके देखिए। मैं हाजर हाँ जी जगतार सिंह जग्गी, सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबीआं नूं मेरे वालों हमेशा ही तरह प्यार भरी सति श्री अकाल, नमस्कार, अदाब, सलाम, हैलो है ते नाल नाल बहुत बहुत निघा स्वागत अज्ज दे इस लाइव शो दे विच। लाइव शो लैके हाजर हाँ जी, तो नाल दी नाल अगर असी गल करिए तो लाइव शो दे विच आपां पहला एक दो खबरां पढ़ी दीआं, मुड़ के विषय वल जा के तुहाडे नाल गल्लां बातां करी दीआं। सो अज भी जिहड़ी राती असी गल शुरू कीती सी, थोड़ी जी खबर अपडेट कीती सी, उत्थों ही प्रोग्राम की शुरुआत करते हैं। जिहड़े सैनोजे वीटीए दे विच कांड होया सीगा, वैसे सारे दर्शकों इधरों उधरों खबरां मिल गईआं होणियां, पर फिर भी साडा भी फर्ज है कि असी भी तुहाडे नाल सांझी करिए। नौ बंदे उन्हां दे विच मरे ने, एक जिन्हां दे विच पंजाबी जिहड़े वह भी हैगे ने साडे, तुसीं देख सकते हो फोटोआं उन्हां दी। असी गल करिए तो बहुत थोड़ी उम्र सी, दो बच्चे सीगे, तपतेज सिंह, तपतेजदीप सिंह इन्हां दा नाम सारिआं नूं पता ही होणा। पर माण वाली गल साडे पंजाबीआं वास्ते एक बार फिर यह है कि यह भी सीधा नहीं हमला होया, तो इन्होंने भी बाकियों बचाते हुए, बचाने की कोशिश करते हुए फिर इन की गोली वजी है। बाकी बहुत सारे लोगों इन्होंने बचाया भी, जिथे एक पासे माण महसूस रहा उत्थे ही बहुत दुख भी हो रहा परिवार वास्ते। खास तौर पर असी बहुत दुख जिहड़ा प्रगट करते हैं जस पंजाबी वालों। सो इहो जिहे हीरे जिहड़े साडे कौम दे हैगे ने जी, इन्होंने साडी कौम जींदा रखी हुई है। और वाकया ही पता लग्या होगा पूरी दुनिया के जिते भी खबर गई होगी सैनोजे जिहड़ा यह कांड होया। और कमाल की गल यह है, मैं अज विशा पहला यह रखन लगा सी, तो मैं क्या भी कहूँ हूँ इधरले पासे जाना। हैरानी की गल यह है भी 20 साल बंदे नूं उत्थे ही कम करते हो गए। ये तपतेज सिंह जिहड़े हैगे ने ये दूजी बिल्डिंग च कम करते सी, जदों इन्हां नूं गोलियां दी आवाज़ सुनी भज के उस बिल्डिंग च आए ने, बचाया लोगों नूं इन्हां ने। 20 साल उत्थे कम करदे नूं हो गए ने, की दिमाग दे विच आई तड़के 6:30 बजे पतंदरा जाके तो गोलियां चला देना उत्थे। की असी किसी की साइकी समझ सकते हैं, की किसी का दिमाग समझ सकते हैं? इन्ना कुछ ज़्यादा अमेरिका की खास तौर पर गल करिए, इंडिया दे विच इस तरह नहीं कदे सुनिया कि पिस्तौल लैके तो इन्ने बंदे कितने बंदे किसी ने मारते, जां स्कूल दे विच मारते, जां उत्थे मारते, जां घर दे मैंबर परसनल जिंदगी दे विच कोई खार होएगी, कोई गलबात होएगी, दुश्मनी होएगी, तो उहदे ते असीं सुनिया सीगा। अमेरिका दे विच इह कल्चर हद ही करी जांदा, जिथे जिहदा जी करदा स्कूल दे विच मास्टर ने कुछ कहता, मास्टर तो अच्छा चलो इतने कहिंदे नहीं कुछ हैगे, कोई माड़ी मोटी गल होगी उस स्कूल च गोली चलाती, कितने होर गल होगी वह मॉल च गोली चलाती, कितने आपकी गर्लफ्रेंड ने बर्थडे तो नहीं बुलाया तो उत्थे जाके गोली चलाती, उत्थे 6 बंदे मारते। इंडियनएपलिस दे विच भी उन्हें चैक जिहड़ा पे चैक नहीं फायर किया, पे चैक एक नहीं मिलिया, उन्हें गोली चलाती, 8 बंदे मारते, भी हद होगी। की गन कल्चर की इहदा? वैसे मेरे ख्याल दे विच असी जिहड़ी गल मैं लंबा विशा रखना चाहुंदा फिर रखांगे, भी इहदा भी सरकार नूं सोचना चाहीदा भी जिवें लाइसेंस बाकी असी किसी बिजनेस का लाइसेंस लैना सी, या स्टूडियो का लाइसेंस लिया, परमिट उपरला लैना सी अलग। तुसीं यकीन नहीं मनना, परसों सानूं परमिट मिलिया, पिछले साल जनवरी फरवरी का अप्लाई किया हो, परसों मिलिया। कई उन्होंने कमियां पेशियां कढ के दुरुस्त करा के तो फिर परमिट दिता, लगभग साल डेढ़ साल बाद। जे एक कम करन वास्ते इन्ना टाइम लग सकता, इन्नियां बरीकियां दे विच जा सकती है गौरमेंट भी लाइसेंस देने तो पहला, तो किसी गन का लाइसेंस देने तो पहला क्यों नहीं बरीकी विच जा सकती? क्यों नहीं उस बंदे का मैडिकल चैकअप कोई नाल लै सकती, टेस्ट खैर इत्थे इतना खैर ना होवे, इंडिया दे विच तां उह भी मिल जाने सीगे, दिमाग भावें खराब ही होवे सही दे सर्टिफिकेट मिल जाने सी। इत्थे भी मेरे ख्याल ये कर सकती गौरमेंट, उन्हां दा जिहड़ा फैमिली डॉक्टर होवे उहदा, पर प्राइमरी डॉक्टर उहदे कोलों रिपोर्टां वगैरह मंगा सकते ने भी भाई इहदा की हल आ, पर इहदा हल कोई ना कोई लभना पऊ। नहीं तो हर तीए दिन उठ के, कल असी गए जदों उत्थे कितें जिते फंक्शन सीगा जी ग्राउंड ब्रेकिंग, उत्थे
ਵਾਵਾ ਕੱਟ ਸੀਗਾ ਤੇ ਉੱਥੇ ਉਦਾਂ ਹੀ ਜਦੋਂ ਆ ਖਬਰ ਸੁਣੀ ਤੇ ਐਸ ਅਸ਼ੋਕ ਭੌਰਾ ਕਹਿੰਦੇ ਵੀ ਯਾਰ ਪਤਾ ਹੀ ਕੁਝ ਨਹੀਂ, ਹੁਣ ਆਪਾਂ ਇੱਥੇ ਖੜੇ ਆ, ਇੱਥੋਂ ਕੋਈ ਪਤਾ ਨਹੀਂ ਕਿੱਧਰੋਂ ਕਿਹਦੇ ਦਿਮਾਗ 'ਚ ਆਦੇ ਠਾ ਦੇ ਨੇ ਗੋਲੀ ਠੋਕਦੇ। ਵਾਕਿਆ ਹੀ ਇਹ ਮਾਹੌਲ ਹੋਇਆ ਪਿਆ, ਵਾਕਿਆ ਹੀ ਚਿੰਤਾਜਨਕ ਗੱਲ ਹੋਈ ਪਈ ਆ। ਵਾਕਿਆ ਹੀ ਅਸੀਂ ਪਬਲਿਕ ਪਲੇਸ 'ਤੇ ਜਾਂਦੇ ਹਾਂ, ਸਟੋਰ 'ਤੇ ਜਾਂਦੇ, ਕਿਤੇ ਜਾਂਦੇ ਤਾਂ ਬੜੀ ਚਿੰਤਾ ਵਾਲੀ ਗੱਲ ਹੈਗੀ ਆ। ਸੋ ਇਹਦੇ 'ਚ ਜੇ ਕੋਈ ਸਾਡੇ ਕਾਂਗਰਸਮੈਨ ਪੰਜਾਬੀ ਹੈਗੇ ਨੇ ਜਾਂ ਕੋਈ ਵੀ ਮੋਹਤਵਾਰ ਬੰਦੇ ਜਿਹੜੇ ਵੀ ਹੈਗੇ ਨੇ ਪੋਲੀਟੀਕਲੀ ਸਰਕਾਰ ਦੇ ਵਿੱਚ ਜਾਂ ਆਫੀਸ਼ੀਅਲ ਦੇ ਵਿੱਚ, ਤਾਂ ਉਹਨਾਂ ਨੂੰ ਜ਼ਰੂਰ ਇਹਦੇ 'ਤੇ ਧਿਆਨ ਦੇਣਾ ਚਾਹੀਦਾ ਸਾਡੇ ਦਰਸ਼ਕਾਂ ਨੇ। ਨਾਲ ਦੀ ਨਾਲ ਗੱਲ ਕਰੀਏ ਜੀ ਤੇ ਸੁੱਖ ਨਾਲ ਬਾਬਾ ਰਾਮਦੇਵ 'ਤੇ। ਕਹਿੰਦੇ ਡਾਕਟਰਾਂ ਨੇ ਕੇਸ ਕਰਤਾ 1,000 ਕਰੋੜ ਰੁਪਈਏ ਦਾ, ਅਤੇ ਉੱਤੋਂ ਉਹ ਐਸਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਆ, ਵਿੰਗਾ ਟੇਢਾ ਜਿਹਾ ਹੋ ਕੇ ਇਹੋ ਜਿਹਾ ਕੁਛ ਬੋਲਦਾ ਹੈ। ਮਤਲਬ ਕੱਪੜੇ ਤੱਕ ਪਾਉਂਦਾ ਹੀ ਨਹੀਂ ਉਹ, ਮਤਲਬ ਕਦੇ ਕਦੇ ਤਾਂ ਐਂ ਲੱਗਦਾ ਵੀ ਜਿਹੜੀਆਂ ਫਿਲਮੀ ਹੀਰੋ ਇਹਨਾਂ ਕਈ ਹੈਗੀਆਂ ਉਹਨਾਂ ਨਾਲ ਉਹਨਾਂ ਨੂੰ ਮਿਲਣ ਨੂੰ ਜੀ ਕਰਦਾ, ਜਿਹੜੀਆਂ ਘੱਟ ਕੱਪੜੇ ਪਾਉਂਦੀਆਂ। ਚਲੋ ਅਲੱਗ ਗੱਲ ਹੈ, ਅਸੀਂ ਗੱਲ ਕਰਦੇ ਸੀ ਉਹਦੇ ਬਿਆਨ ਜਿਹੜੇ ਆਏ ਨੇ ਬੜੇ ਕਸੂਤੇ ਜੇ, ਪਹਿਲਾਂ ਤਾਂ ਕਰੋਨਾ ਨੂੰ ਲੈ ਕੇ, ਡਾਕਟਰਾਂ ਨੂੰ ਲੈ ਕੇ ਵੀ ਡਾਕਟਰ ਇੰਨੇ ਮਰ ਗਏ ਨੇ ਕਰੋਨਾ ਤੋਂ ਬਾਅਦ, ਜੇ ਹੋ ਗਿਆ ਉਹ ਹੋ ਗਿਆ, ਅਤੇ ਉਦੋਂ ਬਾਅਦ ਡਾਕਟਰਾਂ ਨੇ ਕੇਸ ਕੀਤਾ। ਕੇਸ ਕਰਨ ਤੋਂ ਬਾਅਦ ਉਹਦਾ ਫਿਰ ਬਿਆਨ ਆਇਆ ਵੀ ਕਿਹੜਾ ਪਿਓ ਦਾ ਪੁੱਤ ਆ ਜਿਹੜਾ ਜੱਟ ਨੂੰ ਗ੍ਰਿਫਤਾਰ ਕਰ ਲਓ। ਆਹਾ, ਫਿਰ ਮੈਂ ਉਹਦਾ ਹਾ ਸੁਣ ਕੇ ਉਹਦੀ ਬੰਗਿੰਦਰ ਭਾਪੀ ਵੀ ਤਾਂ ਐਂ ਹੀ ਲੱਗਿਆ ਸੀਗਾ ਵੀ ਉਹ ਸੁਰਜੀਤ ਬਿੰਦਰਖੇ ਦਾ ਗਾਣਾ ਹੀ ਉਦੋਂ ਚਿੱਤੇ ਆ ਗਿਆ, ਫਟਾਫਟ ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਵਾਕਿਆ ਜਦ ਤੱਕ ਸੈਂਟਰ ਦੇ ਵਿੱਚ ਇਹਨਾਂ ਦਾ ਬਾਪ ਬੈਠਾ ਤੇ ਉਦੋਂ ਤੱਕ ਤਾਂ ਉਹਨੂੰ ਕਿਹਨੇ ਫੜਨਾ ਕਿਹਨੇ ਫੜਾਉਣਾ। ਪਰ ਦੁੱਖ ਦੀ ਗੱਲ ਇਹ ਹੈ, ਸਭ ਤੋਂ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਵੀ ਅਸੀਂ ਕੋਈ ਚਿੱਠੀ ਲਿਖਣੀ ਹੈ ਕਿਸੇ ਦੇ ਖਿਲਾਫ਼, ਤਾਂ ਉਹ ਲਿਖਣੀ ਕਿਹਨੂੰ? ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਦਿਉ ਜੀ। ਪ੍ਰਧਾਨ ਮੰਤਰੀ ਚਿੱਠੀ ਲਿਖੀ ਹੈ ਤਾਂ ਪ੍ਰਧਾਨ ਮੰਤਰੀ ਨੇ ਕਰਨਾ ਕੀ? ਉਹਦਾ ਜੇ ਰਾਮਦੇਵ ਦੇ ਖਿਲਾਫ਼ ਕੋਈ ਚਿੱਠੀ ਲਿਖੇਗਾ, ਡਾਕਟਰਾਂ ਨੇ ਚਿੱਠੀ ਲਿਖੀ ਹੈ, ਤਾਂ ਉਹਦਾ ਕੀ ਰਿਜ਼ਲਟ ਆਉਣਾ ਉਹ ਆਪਾਂ ਨੂੰ ਪਹਿਲਾਂ ਹੀ ਪਤਾ ਹੈ। ਸੋ ਭਾਰਤ ਦਾ ਇੰਨਾ ਬੁਰਾ ਹਾਲ, ਉੱਤੋਂ ਜਿਹੜਾ ਕੀ ਹੈਗੇ ਨੇ ਜਸਟਿਸ ਹੈਗੇ ਨੇ, CBI ਵਾਲੇ ਹੈਗੇ ਨੇ, ਉਹਦਾ ਵੀ ਕੋਈ ਬਾਹਲਾ ਭਰੋਸਾ ਕਿਸੇ ਦਾ ਕੀਤਾ ਨਹੀਂ ਜਾ ਸਕਦਾ। ਸੋ ਇਹ ਹੁਣ ਪਰਮਾਤਮਾ ਹੀ ਆ ਜੀ, ਕਹਿੰਦੇ ਜਦੋਂ ਅੰਤ ਹੋ ਜਾਂਦਾ ਅੱਤ ਹੋ ਜਾਂਦੀ ਅੱਤ ਐੜੇ 'ਤੇ ਅੱਧਕ ਤੱਤਾ ਅੱਤ, ਅੱਤ ਹੋ ਜਾਂਦੀ ਹੈ ਅਤੇ ਐੜੇ ਦੇ ਉੱਪਰ ਜਿਹੜਾ ਅੱਧਕ ਹੁੰਦਾ ਉਹਦੀ ਟਿੱਪੀ ਬਣਦਿਆਂ ਟਾਈਮ ਨਹੀਂ ਲੱਗਦਾ। ਇਹ ਕੁਦਰਤ ਦਾ ਅਸੂਲ ਹੈ, ਅੱਧਕ ਦੀ ਟਿੱਪੀ ਬਣਦਿਆਂ, ਅੱਤ ਦੀ ਅੰਤ ਬਣਦਿਆਂ ਕੁਝ ਸਮਾਂ ਨਹੀਂ ਲੱਗਦਾ। ਸੋ ਉਮੀਦ ਆਉਣ ਵਾਲੇ ਦਿਨਾਂ 'ਚ ਕੁਛ ਨਾ ਕੁਛ, ਕੀ ਪਤਾ ਪਰਮਾਤਮਾ ਕੋਈ ਮਿਹਰ ਕਰੇ, ਸਾਡੇ ਮੁਲਕ ਦੇ ਉੱਪਰ ਵੀ ਕੋਈ ਚੰਗੀ ਹਵਾ ਦੇਖਣ ਸੁਣਨ ਨੂੰ ਮਿਲੇ। ਅੱਜ ਦਾ ਜਿਹੜਾ ਮੇਰਾ ਵਿਸ਼ਾ, ਉਹਦੇ ਨਾਲ ਅਗਲੀ ਖਬਰ ਜਿਹੜੀ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ, ਬੜੀਆਂ ਵੈਸੇ ਸਾਨੂੰ ਪੁੱਠੀਆਂ ਸਿੱਧੀਆਂ ਖਬਰਾਂ, ਅਸੀਂ ਉਹਨਾਂ ਖਬਰਾਂ ਦੀ ਤਾਈਦ ਨਹੀਂ ਕਰਦੇ ਕਦੀ, ਮੋਹਰ ਨਹੀਂ ਲਾਉਂਦੇ ਵੀ ਭਾਈ ਵਾਕਈ ਸੱਚੀਆਂ ਖਬਰਾਂ ਜਿਹੜੀਆਂ ਖਾਸ ਤੌਰ 'ਤੇ ਸੋਸ਼ਲ ਮੀਡੀਆ ਦੀਆਂ ਹੁੰਦੀਆਂ। ਸੋਸ਼ਲ ਮੀਡੀਆ ਸਾਨੂੰ ਬੜਾ ਕੁਛ ਚੰਗਾ ਮਾੜਾ ਦਿੱਤਾ ਹੈਗਾ, ਅਤੇ ਸੋਸ਼ਲ ਮੀਡੀਆ ਦੀ ਖਬਰ ਜਿਹੜੀ ਇੱਕ ਹੈਰਾਨ ਕਰਨ ਵਾਲੀ ਹੈਗੀ ਹੈ, ਜੇ ਉਹ ਸੱਚੀ ਆ ਫਿਰ ਤਾਂ ਬਾਹਲੀ ਵਧੀਆ, ਅਤੇ ਸੱਚੀ ਨਹੀਂ ਸੱਚੀ ਤਾਂ ਫਿਰ ਵੀ ਵਧੀਆ ਹੀ ਹੈ, ਕੋਈ ਨਹੀਂ। ਚਲੋ ਦਿਲ ਨੂੰ ਹੌਸਲਾ ਦੇਣ ਵਾਸਤੇ ਕਹਿੰਦੇ ਗੱਲ ਖਿਆਲ ਅੱਛਾ ਹੈ, ਦਿਲ ਕੋ ਬਹਿਲਾਣੇ ਕੇ ਲੀਏ। ਉਹ ਖਬਰ ਹੈ ਜੀ, ਕਹਿੰਦੇ ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਜਿਹੜੀ ਹੈਗੀ ਹੈ ਜੀ ਜੈਕਿੰਡਾ ਆਰਡਨ, ਉਹਨਾਂ ਨੇ ਆਪਣੇ ਕੱਪੜੇ ਕਾਲੇ ਰੰਗ ਦੀ ਡਰੈੱਸ ਪਾਈ ਹੈ ਕਿਸਾਨਾਂ ਦੇ ਹੱਕ 'ਚ, ਫੋਟੋ ਵੀ ਕਿਸੇ ਨੇ ਭੇਜੀ ਸਾਨੂੰ, ਅਤੇ ਨਾਲ ਆਪਣਾ ਜਿਹੜਾ ਸਰਕਾਰੀ ਜਹਾਜ਼ ਹੈਗਾ ਉਹਨੂੰ ਕਾਲਾ ਰੰਗ ਕਰਾਇਆ ਕਿਸਾਨਾਂ ਦੀ ਸਪੋਰਟ ਦੇ ਵਿੱਚ। ਪਰ ਇਹ ਖਬਰ ਦੀ ਇਹ ਕਿਸੇ ਸੋਸ਼ਲ ਮੀਡੀਆ ਦੇ ਉੱਪਰ ਵੀ ਕਿਸੇ ਅਖਬਾਰ ਦੀ ਖਬਰ ਹੈਗੀ ਆ, ਹੋ ਸਕਦਾ ਸੱਚੀ ਹੋਵੇ। ਜੇ ਸੱਚੀ ਆ ਤਾਂ ਅਸੀਂ ਸੈਲਿਊਟ ਕਰਦੇ ਹਾਂ ਜੀ ਇਸ ਪ੍ਰਧਾਨ ਮੰਤਰੀ ਨੇ, ਪਹਿਲਾਂ ਵੀ ਬੜਾ ਕੁਝ ਕਿਸਾਨਾਂ ਦੇ ਹੱਕ 'ਚ ਕੀਤਾ, ਅਤੇ ਜੇ ਝੂਠੀ ਆ ਤਾਂ ਚਲੋ ਇੱਦਾਂ ਦਾ ਕੁਛ ਕਰਨ ਲੀਡਰ ਇਹ ਰਲ ਕੇ, ਸਾਡੇ ਭਾਰਤ ਵਾਲਿਆਂ ਨੂੰ ਤਾਂ ਕੋਈ ਅਕਲ ਨਹੀਂ ਆਉਣੀ, ਅਤੇ ਇਹ ਬਾਹਰਲੇ ਲੀਡਰ ਜਿਹੜੇ ਇਹੀ ਰਲ ਮਿਲ ਕੇ ਕੁਛ ਕਰਨ, ਅਤੇ ਉਹਨਾਂ ਦੇ ਹੱਕ ਦੀ ਕਿਸਾਨਾਂ ਦੀ ਗੱਲ ਕਰਨ। ਕਿਸਾਨਾਂ ਦਾ ਜਿਹੜਾ ਮੋਰਚਾ ਹੈਗਾ ਉਹ ਕਾਫੀ ਵਧੀਆ ਸਰਗਰਮੀ 'ਤੇ ਚੱਲ ਰਿਹਾ। ਕਾਨੂੰਨ ਜਿਹੜੇ ਹੈਗੇ ਨੇ, ਕਹਿੰਦੇ ਜੀ ਕਾਨੂੰਨ ਕਰੋਨਾ 'ਚ, ਕਹਿੰਦੇ ਕਰੋਨਾ ਕਰਕੇ ਕਾਨੂੰਨ ਰੱਦ ਨਹੀਂ ਕਰ ਸਕਦੇ। ਉਹਨੂੰ ਬੰਦਾ ਪੁੱਛੇ ਟਕੈਤ ਸਾਹਿਬ, ਕਹਿੰਦੇ ਵੀ ਜੇ ਕਰੋਨਾ 'ਚ ਬਣ ਸਕਦੇ ਕਾਨੂੰਨ ਤਾਂ ਰੱਦ ਕਿਉਂ ਨਹੀਂ ਹੋ ਸਕਦੇ ਭਾਈ? ਸੋ ਇਹ ਗੱਲਾਂ ਬਾਤਾਂ ਹੈਗੀਆਂ ਨੇ। ਕਰੋਨਾ ਦੀ ਗੱਲ ਵੀ ਕਰ, ਚਲੋ ਗੱਲ ਹੋਈ ਕਰ ਲਈਏ, ਕਰੋਨਾ ਦੇ ਕੇਸ ਜਿਹੜੇ 1,78,000 ਅੱਜ ਇੰਡੀਆ ਦੇ ਵਿੱਚ ਆਇਆ, ਮਤਲਬ ਕਾਫੀ ਸੁਖਾਵੀਂ ਖਬਰ ਹੈਗੀ ਆ। ਕੱਲ੍ਹ ਵੀ 2 ਲੱਖ ਤੋਂ ਟੱਪ ਗਿਆ ਸੀਗਾ, ਅਤੇ ਮੌਤਾਂ ਦੀ ਗਿਣਤੀ ਉਹੀ 3,500-3,600 ਜਿਹੜੀ ਹੈਗੀ ਆ ਰੂਟੀਨ ਦੇ ਵਿੱਚ। ਪਰ ਲੱਗਦਾ ਵੀ ਆਉਣ ਵਾਲਾ ਸਮਾਂ ਥੋੜ੍ਹਾ ਜਿਹਾ ਠੰਡੀ ਹਵਾ ਭਾਰਤ ਵਾਲੇ ਪਾਸੇ ਵੀ ਆਊਗੀ, ਅਤੇ ਉਦੋਂ ਆਉਣ ਵਾਲਾ ਸਮਾਂ ਜਿਹੜਾ ਹੈਗਾ ਜੀ ਲੱਗਦਾ ਕਿ ਫਿਰ ਆਉਣ ਜਾਣ ਜਿਹੜਾ ਉਹ ਭਾਰਤ ਦੇ ਵਿੱਚ ਵੀ ਖੁੱਲ੍ਹ ਜਾਏਗਾ। ਲਓ ਜੀ ਹੁਣ ਚੱਲਦੇ ਆਪਾਂ ਵਿਸ਼ੇ ਵਾਲੇ ਪਾਸੇ। ਗੱਲ ਅਸੀਂ ਕਰ ਰਹੇ ਸੀ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਐਸਾ ਛਾਇਆ, ਹਰ ਬੰਦਾ ਸੋਸ਼ਲ ਮੀਡੀਏ ਵੱਲ ਨੂੰ ਭੱਜਦਾ। ਈਵਨ ਜਿਹੜੇ ਚੈਨਲ, ਵੱਡੇ ਚੈਨਲ ਵੀ ਹੈਗੇ ਨੇ, ਜਿਵੇਂ ਅਸੀਂ ਵੀ ਗੱਲ ਕਰਦੇ ਹਾਂ, ਅਸੀਂ ਚੈਨਲ ਦੇ ਨਾਲ ਨਾਲ ਸੋਸ਼ਲ ਮੀਡੀਆ ਦੀ ਵੀ ਗੱਲ ਕਰਦੇ ਹਾਂ, ਸੋਸ਼ਲ ਮੀਡੀਆ 'ਤੇ ਵੀ
ਆਉਂਦੇ ਹਾਂ। ਸੌਖਾ ਇਹ ਹੈਗਾ ਕਿ ਅੱਜ ਕੱਲ੍ਹ ਇਹ ਹੋ ਗਿਆ ਸੌਖਾ ਵੀ ਨਾਲ ਦੀ ਨਾਲ ਤੁਸੀਂ ਕਿਸੇ ਨੂੰ ਲਿੰਕ ਭੇਜਿਆ ਤਾਂ ਅਗਲੇ ਨੇ ਦੇਖ ਲਿਆ। ਇਹ ਜਿਵੇਂ ਜਿਵੇਂ ਸੋਸ਼ਲ ਮੀਡੀਆ ਆਇਆ ਤਾਂ ਉਵੇਂ ਉਵੇਂ ਬਹੁਤ ਤੇਜ਼ੀ ਨਾਲ ਇਹ ਫੈਲਿਆ, ਤੇਜ਼ੀ ਨਾਲ ਪੂਰੀ ਦੁਨੀਆ ਨੂੰ ਇਹਨੇ ਆਪਣੇ ਸਕੰਜੇ ਦੇ ਵਿੱਚ ਜਕੜਿਆ। ਫੇਸਬੁੱਕ ਦੀ ਗੱਲ ਕਰਦੇ ਸੀ 2004 ਦੇ ਵਿੱਚ ਆਇਆ, ਹਜੇ ਕਿੰਨਾ ਕੁ ਹਜੇ 17 ਕੁ ਸਾਲਾਂ ਦਾ ਹੀ ਹੋਇਆ, 17 ਸਾਲਾਂ ਦੇ ਵਿੱਚ ਹੀ ਦੇਖੋ ਕਿੰਨੀਆਂ ਮਾਰਕੇ ਮਾਰੇ ਆ, ਕਿੰਨੇ ਬਿਲੀਅਨ, ਕਿੰਨੇ ਪਤਾ ਨਹੀਂ ਟ੍ਰਿਲੀਅਨ ਟ੍ਰਿਲੀਅਨ ਜੇ ਕਮਾਈ ਕਰ ਲਈ ਆ। ਇਹ ਜਦੋਂ ਇਹ ਡਿਜੀਟਲ ਯੁੱਗ ਆਇਆ ਫੇਸਬੁੱਕ ਤੋਂ ਬਾਅਦ, ਫੇਸਬੁੱਕ ਦਾ ਵੈਸੇ ਆਪਾਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ ਗੀਤ ਚੇਤੇ ਆ ਜਾਂਦਾ ਕਈ ਵਾਰੀ, ਪਹਿਲਾਂ ਵੀ ਸਾਂਝਾ ਕੀਤਾ ਕਿ ਵੇਲ ਜਦ ਵੀ ਮਿਲੀ ਇਹ ਫਰਜ਼ਾਂ ਤੋਂ ਤੇਰੇ ਮੁੱਖ ਦੀ ਕਿਤਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੂੜਾ ਗੁਲਾਬ ਲੈ ਬੈਠਾ, ਵਿੱਚ ਇਹ ਦੋ ਲਾਈਨਾਂ ਨੇ ਕਿ ਵੇਲ ਜਦ ਵੀ ਮਿਲੀ ਇਹ ਫਰਜ਼ਾਂ ਤੋਂ ਤੇਰੇ ਮੁੱਖ ਦੀ ਕਿਤਾਬ ਲੈ ਬੈਠਾ। ਮਤਲਬ ਜਦੋਂ ਕਿਤੇ ਵੀ ਵੇਲ ਹੋਈ ਹੈ ਤਾਂ ਤੇਰੇ ਮੁੱਖ ਦੀ, ਤੇਰਾ ਮੁੱਖ ਮੈਨੇ ਫੇਸ ਅਤੇ ਬੁੱਕ ਮੈਨੇ ਕਿਤਾਬ, ਕਿਤਾਬ ਮੈਨੇ ਬੁੱਕ। ਅਤੇ ਮੈਨੂੰ ਲੱਗਦਾ ਵੀ ਬਟਾਲਵੀ ਸਾਹਿਬ ਪਹਿਲਾਂ ਹੀ ਕਹਿ ਗਏ ਸੀ ਫੇਸਬੁੱਕ ਬਾਰੇ। ਚਲੋ ਆਪਾਂ ਉਹ ਗੱਲ ਨਹੀਂ ਕਰਦੇ, ਫੇਸਬੁੱਕ ਆਇਆ, ਸਾਰਾ ਕੁਛ ਆਇਆ, ਟਵਿੱਟਰ ਆਇਆ, ਵਟਸਐਪ ਆਇਆ। ਹੁਣ ਜਿਹੜੀ ਗੱਲ ਮੈਂ ਤਾਂ ਕਰ ਰਿਹਾ ਇਹ ਕਿ ਭਾਰਤ ਦੇ ਵਿੱਚ ਇਹਨਾਂ ਤਿੰਨਾਂ ਚੋਂ ਨੇ ਜਿੰਨੇ ਵੀ ਸੋਸ਼ਲ ਮੀਡੀਆ ਹੈਗਾ, ਨਰਿੰਦਰ ਮੋਦੀ ਦੇ ਖਿਲਾਫ਼ ਕੋਰਟ ਦੇ ਵਿੱਚ ਇਹ ਅਰਜ਼ੀ ਦਾਇਰ ਕੀਤੀ ਹੈ। ਹੁਣ ਕੋਰਟ ਕਿਹਦੀ ਹੈ, ਸਹੀ ਹੈ ਗਲਤ ਹੈ, ਇਹਦਾ ਫਿਰ ਕੋਈ ਭਰੋਸਾ ਨਹੀਂ ਵੀ ਬਣੂ ਕੀ ਨਹੀਂ ਬਣੂ। ਇਹ ਕਹਿੰਦੇ ਜੀ ਵੀ ਜਿਹੜਾ ਹਰ ਇੱਕ ਬੰਦੇ ਦਾ ਡਾਟਾ ਜਿਹੜਾ ਉਹ ਸਾਡੇ ਸਰਕਾਰ ਦੇ ਥਰੂ ਆਉਣਾ ਚਾਹੀਦਾ, ਜੋ ਸਰਕਾਰ ਕੋਲ ਉਸ ਹਿਸਾਬ ਨਾਲ। ਮੁੱਕ ਦੀ ਗੱਲ ਇਹ ਹੈ ਵੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, 22 ਅਤੇ 24 ਦੀਆਂ ਇਲੈਕਸ਼ਨਾਂ ਦੇ ਵਿੱਚ ਜਾਂ ਹੋਰ ਜਿਹੜੀਆਂ ਰਾਜਾਂ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਬਿਹਾਰ ਦੇ ਵਿੱਚ ਵੀ ਸ਼ਾਇਦ ਡਿਊ ਨੇ, ਅਤੇ ਉੱਥੇ ਇਹ ਸੋਸ਼ਲ ਮੀਡੀਏ ਨੂੰ ਆਪਣੀ ਪਕੜ 'ਚ ਕਰਕੇ ਆਪਣੀ ਮਰਜ਼ੀ ਨਾਲ ਚਲਾਉਣਾ ਚਾਹੁੰਦੇ ਨੇ, ਅਤੇ ਸੋਸ਼ਲ ਮੀਡੀਆ ਇਸ ਤਰ੍ਹਾਂ ਚਲਾਉਣਾ ਨਹੀਂ ਚਾਹੁੰਦਾ। ਔਰ ਮੈਂ ਇਹ ਚਾਹੁੰਦਾ ਕਿ ਸੋਸ਼ਲ ਮੀਡੀਆ ਇੱਕ ਵਾਰ ਬੰਦ ਹੋ ਜਾਵੇ ਭਾਰਤ ਦੇ ਵਿੱਚੋਂ, ਅਤੇ ਭਾਰਤ ਦੇ ਲੋਕਾਂ ਨੂੰ ਵੀ ਅਕਲ ਆ ਜਾਵੇ, ਅਤੇ ਸ਼ਾਇਦ ਪਹਿਲਾਂ ਤਾਂ ਨਹੀਂ ਸੁਧਰੇ, ਹੁਣ 2024 ਦੇ ਵਿੱਚ ਹੀ ਸੁਧਰ ਜਾਣ, ਤਾਂ ਥੋੜ੍ਹਾ ਕੁਛ ਚੰਗਾ ਦੇਸ਼ ਬਾਰੇ ਸੋਚ ਲੈਣ। ਮੁੱਕਦੀ ਗੱਲ ਇਹ ਵਟਸਐਪ ਦੀ ਨਾਲ ਨਾਲ ਗੱਲ ਕਰਦੇ ਹਾਂ। ਵਟਸਐਪ ਵੀ ਉਹ ਕਹਿੰਦੇ ਜੀ, ਵਟਸਐਪ ਨੇ ਖਾਸ ਤੌਰ 'ਤੇ, ਵਟਸਐਪ ਜਿਹੜੀ ਹੈਗੀ ਆ ਇਹਨੇ ਖਾਸ ਤੌਰ 'ਤੇ ਰੌਲਾ ਪਾਇਆ। ਇਹਦੀ ਥੋੜ੍ਹੀ ਜਿਹੀ ਹਿਸਟਰੀ ਤੁਹਾਡੇ ਨਾਲ ਸਾਂਝੀ ਕਰਦੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੀ ਗੱਲ ਅੱਜ ਕਰਾਂਗੇ। ਸੋਸ਼ਲ ਮੀਡੀਆ ਦਾ ਕੀ ਪ੍ਰਭਾਵ ਤੁਹਾਡੀ ਜ਼ਿੰਦਗੀ 'ਤੇ ਹੈਗਾ? ਵਟਸਐਪ ਮੇਰੇ ਖਿਆਲ ਨਾਲ ਬਾਹਲੇ ਲੋਕ ਵਰਤੇ ਨੇ, ਬਾਹਲੇ ਲੋਕ ਤਾਂ ਕਹਿੰਦੇ ਵੀ ਨਹੀਂ ਸਾਨੂੰ ਤਾਂ ਭਾਈ ਉਹਦਾ ਹੀ ਪਤਾ, ਇਕੱਲਾ ਬਸ ਸੁੱਚ ਦੱਬਣ ਦਾ, ਇੱਕ ਹਰਾ ਬਟਨ ਅਤੇ ਇੱਕ ਲਾਲ ਬਟਨ। ਹੁਣ ਅੱਜ ਕੱਲ੍ਹ ਤਾਂ ਬਟਨ ਹਨੀ, ਅੱਜ ਕਲਿੱਕ ਹੀ ਹੈ ਵੀ ਲਾਲ ਤੋਂ ਕੱਟਣਾ ਅਤੇ ਹਰੇ ਤੋਂ ਚੱਕਣਾ। ਬਾਹਲੇ ਲੋਕ ਇਹੋ ਜਿਹੇ ਵੀ ਹੈਗੇ ਮੇਰੇ ਅੱਗੇ। ਪਰ ਇਹ ਕਹਿੰਦੇ ਵੀ ਦੋ ਭਰਾ ਨਹੀਂ, ਦੋਸਤ ਸੀ ਦੋ, ਇੱਕ ਤਾਂ ਜਾਨ ਕੌਮ ਸੀ, ਇੱਕ ਬ੍ਰਾਇਨ ਐਕਟਨ ਸੀਗੇ। ਇਹ ਜਿਹੜਾ ਜਾਨ ਆ ਇਹ ਯੂਕਰੇਨ ਦੇ ਵਿੱਚ 1976 ਦੇ ਵਿੱਚ ਜਨਮ ਹੋਇਆ ਇਹਦਾ, 1976 ਦੇ ਵਿੱਚ, ਕੋਈ ਜ਼ਿਆਦਾ ਲੰਬੀ ਉਮਰ ਨਹੀਂ। ਆ ਜਾਨ ਕੌਮ ਅਤੇ ਬ੍ਰਾਇਨ ਐਕਟਨ ਦੀ ਤੁਸੀਂ ਦੇਖ ਰਹੇ ਹੋ, ਅਤੇ 76 ਦੇ ਵਿੱਚ ਯੂਕਰੇਨ ਦੇ ਪਿੰਡ ਵਿੱਚ ਪੈਦਾ ਹੋਇਆ ਸੀਗਾ। 2007 ਦੇ ਵਿੱਚ ਯਾਹੂ ਦੇ ਆਫਿਸ ਜੋਬ ਛੱਡਤੀ ਇਹਨਾਂ ਨੇ ਵੀ ਯਾਰ ਕੁਛ ਆਪਣਾ ਕਰਦੇ ਹਾਂ, ਮੱਥਾ ਮੁੱਥਾ ਮਾਰਿਆ ਬਥੇਰਾ, ਕੁਛ ਨਹੀਂ ਬਣਿਆ। ਅਤੇ ਫਿਰ ਇਹ 2009 ਦੇ ਵਿੱਚ ਇਹਨਾਂ ਨੇ ਇਹ ਐਪ ਬਣਾਈ ਆ, ਅਤੇ 2011 ਦੇ ਵਿੱਚ ਇਹ ਵਾਇਰਲ ਹੋਈ ਹੈ ਵਟਸਐਪ, ਅਤੇ 2013 ਦੇ ਵਿੱਚ ਇਹਦੇ ਲਗਭਗ 20 ਕਰੋੜ ਤੋਂ ਉੱਪਰ ਯੂਜ਼ਰ ਜਿਹੜੇ ਹੈਗੇ ਨੇ, ਸਬਸਕ੍ਰਾਈਬ ਜਿਹੜੇ ਕਰਦੇ ਨੇ, ਜਿਹੜੇ ਡਾਊਨਲੋਡ ਕਰਦੇ ਨੇ, ਉਹ ਹੋ ਗਏ ਨੇ। ਕੋਈ ਡਾਲਰਾਂ ਤੋਂ ਇਹਨਾਂ ਨੇ ਸ਼ੁਰੂ ਕੀਤੀ ਸੀ, ਅਤੇ ਉਦੋਂ ਬਾਅਦ ਇਹ $1 billion ਕਹਿੰਦੇ ਵੀ $4 billion 4 billion ਇਹਨੇ ਮਾਰਕ ਜ਼ਕਰਬਰਗ ਨੇ ਦਿੱਤਾ ਇਹਨੂੰ ਫੇਸਬੁੱਕ ਵਾਲੇ ਨੇ ਖਰੀਦਣ ਵੇਲੇ, ਅਤੇ 12 billion ਦੇ ਸ਼ੇਅਰ ਆਪਣੀ ਕੰਪਨੀ ਦੇ ਵਿੱਚ ਪਾਏ ਆ ਜੀ। ਸੋ ਦੇਖੋ ਕੰਮ ਕਰਨ ਵਾਲੇ ਬੰਦੇ ਕੁਛ ਦਾ ਕੁਛ ਕਰ ਦਿੰਦੇ ਨੇ, 55 ਲੋਕ ਸਾਰੇ ਇਹਨਾਂ ਦੀ ਜੋਬ ਜਿਹੜੀ ਕਰਦੇ ਨੇ ਇਹਨਾਂ ਦੇ ਉੱਤੇ। ਸੋ ਇਹ ਐਸਾ ਸਾਡੀ ਜ਼ਿੰਦਗੀ 'ਤੇ ਹਾਵੀ ਹੋਇਆ ਹੈ। ਪਹਿਲਾਂ ਕਹਿੰਦੇ ਹੁੰਦੇ ਸੀ ਇਹ ਵਟਸਐਪ ਦੀ, ਆਪਾਂ ਹੁਣ ਫੇਸਬੁੱਕ ਦੀ ਗੱਲ ਕਰਦੇ ਹਾਂ, ਵਟਸਐਪ ਚਲੋ ਹੈਗਾ, ਉਹਨਾਂ ਨੇ ਇਸ ਕਰਕੇ ਬਣਾਇਆ ਸੀ ਕਿ ਪੂਰੀ ਦੁਨੀਆ ਦੇ ਲੋਕ ਇੱਕ ਦੂਜੇ ਨਾਲ ਗੱਲ ਕਰ ਸਕਣ। ਅਤੇ ਨਾਮ ਜਦੋਂ ਸੋਚਿਆ ਤਾਂ ਆਪਾਂ ਆਮ ਇੰਗਲਿਸ਼ ਦੇ ਵਿੱਚ ਪੁੱਛਦੇ ਨੇ ਜੋ ਤੁਰ ਜਾਂਦੇ ਆ, ਵਟਸਐਪ ਕੀ ਹੋ ਰਿਹਾ ਹੈ, ਕੀ ਕਰ ਰਹੇ ਹੋ, ਅਤੇ ਉਹ ਫਿਰ ਕੀ ਕਰ ਰਹੇ ਦਾ ਹੀ ਇਹਨੇ ਉਹ ਅੱਗੇ ਬਣਾ ਦਿੱਤਾ ਸੀਗਾ ਐਪ ਵਟਸਐਪ ਵਾਲੇ ਨੇ। ਫੇਸਬੁੱਕ ਨੇ ਵੀ ਬੜੀ ਚੜ੍ਹਾਈ ਕੀਤੀ, ਪਹਿਲਾਂ ਕਹਿੰਦੇ ਹੁੰਦੇ ਸੀ ਨੇਕੀ ਕਰ ਦਰਿਆ ਮੇਂ ਡਾਲ, ਅਤੇ ਅੱਜ ਕੱਲ੍ਹ ਕਹਿੰਦੇ ਵੀ ਸੈਲਫੀ ਖਿੱਚ ਔਰ ਫੇਸਬੁੱਕ 'ਤੇ ਡਾਲ। ਔਰ ਇਹ ਵੀ ਹੈਰਾਨ ਕਰਨ ਵਾਲੀ ਗੱਲ ਹੈ, ਫੇਸਬੁੱਕ ਦੀਆਂ ਸੈਲਫੀਆਂ ਨੇ ਹੁਣ ਤਾਂ ਇੰਸਟਾਗ੍ਰਾਮ, ਟਵਿੱਟਰ ਵਗੈਰਾ ਸਾਰੇ ਜਿਹੜੇ ਆ ਗਏ। ਇੱਕ ਅੰਦਾਜ਼ੇ ਮੁਤਾਬਕ ਇੱਕ ਕੁੜੀ ਐਵਰੇਜ ਭਾਰਤ ਦੇ ਵਿੱਚ 500 ਸੈਲਫੀ ਰੋਜ਼ ਖਿੱਚਦੀ ਹੈ, 500 ਅੰਕੜੇ ਨੇ ਇਹ। 500 ਦੇ ਵਿੱਚੋਂ 450 ਡਿਲੀਟ ਕਰਦੀ ਹੈ, 50 ਦੇ ਵਿੱਚੋਂ ਉਹ 5 ਜਾਂ 6 ਫੋਟੋਆਂ ਜਿਹੜੀਆਂ ਉਹ ਵਰਤਦੀ ਹੈਗੀ ਆ ਫੇਸਬੁੱਕ 'ਤੇ ਕਿਤੇ ਜਾਂ ਕਿਤੇ ਵੀ। ਫੇਸਬੁੱਕ ਦਾ, ਸੋਸ਼ਲ ਮੀਡੀਆ ਦਾ ਪ੍ਰਭਾਵ ਸਾਡੀ ਆਮ ਜ਼ਿੰਦਗੀ ਦੇ ਉੱਪਰ ਬੜਾ ਪੈ ਗਿਆ। ਚੰਡੀਗੜ੍ਹ ਦੀ ਕਹਿੰਦੇ ਗੱਲ ਹੈ ਕੋਈ ਇੱਕ,
कोई कुड़ी का विआह होया चंडीगढ़ आई विआह के तड़के उठे तो रोई जाए कमरे के रोई जाए मुंडा बथेरा पूछे भी की होया भाई दस मेरे को गलती हो गई कहते नहीं घरदिया ने पूछा भी की गल मुंडे ने कुछ किया कोई दारू दुरू पीती हो कहते नहीं तो लड़ाई लड़ूई हुई कोई कहते नहीं कोई रिश्तेदार की डैथ हो गई कोई फोन फून आया कहते नहीं तो फिर जी विचोलन से भाई वह पासे लैके भी कुड़िए मेरी जी बेइज्जती की गल हैगी है मेरी इज्जत का सवाल हैगा तू दस घट्टो घट रोई क्यों जानी है वो कहती भी मैं तां रो रही हूँ कल विआह दियां फोटूआं पाइया सी फेसबुक से लाइक ही नहीं पाए लै दसो बंदा पुछे भी हुण विआह लाइक लैण वास्ते विआह होर कराएंगे की करेंगे की नहीं करेंगे साडी आम जिंदगी ते सोशल मीडिया का बहुत वड्डा असर होया होया मेरा ख्याल है भी जिन्ने क लोगों को फेसबुक जो हैगा तो वैसे तो पुरानी गल आ कि फेसबुक तो फ्रिज चाहे कुछ ना हो पता भी फ्रिज भी की पिया फेसबुक तो भी पता भी की आएगा तो फिर भी बंदे ने जो पासा लेना खोल के जरूर देखनी भी आ कुछ नवं तो नहीं है सो फेसबुक मेरा ख्याल है भी जो बंदा रात को उठता भी कोई बाथरूम करने की जो आदत होंगी है प्रॉब्लम होंगी है तो वह जरूर एक बार उठ के चैक जरूर करता अच्छा की है इन्ना कु ज़्यादा साड़ी जिंदगी ते असर यदा पिया होर की असर पिया की यदा हो सकता की नहीं हो सकता असी ब्रेक तो बाद कॉल जो लवेंगे सोशल मीडिया की अज गल करेंगे तो खास तौर पर जिक्र जो मैं चाहना थोड़ी जबान तो वो ये चाहना भी कि मोदी सरकार इंडिया के सोशल मीडिया आप बाकी चीज़ों वगू अपने कब्जे करके चलाना चाहती है तो किन्नी वो कामयाब हो सकती इस मामले के भारत के क्योंकि बहुत सारे इन्हों कंपनियां जी व्हाट्सएप वगैरह हैगी इन्होंने कहता इंस्टाग्राम वाले ने भी साढ़े उत्थे जो मुलाजम ने उन्होंने भी खतरा है उन्होंने सिक्योरिटी तो सानू शक है भी उन्होंने कुछ भी कित हो सकता है मतलब कह किसी का ना उन्होंने बेशक नहीं लिया पर उन्होंने भारत के सिस्टम का पता भी उत्थे की हो सकता है ब्रेक लेने ब्रेक तो बाद फिर गल्ला करा देखते रहो जस पंजाबी हाजरा जी ब्रेक तो बाद नाल दी नाल दविंदर होठी साडे नाल फोन लाइन ते जुड़े ने उन्हां नाल भी गलबात करदे उन्हां दी कविता भी बड़ी कमाल दी हुंदी है सोशल मीडिया की गल करिए तो मेरे ख्याल सोशल मीडिया तो कुछ कोई नहीं बचा सोशल मीडिया से आप जिनी देर मर्जी गल कर सकते हैं जिनी देर मर्जी कोई गल कर सकते हैं दविंदर होठी साहब सत श्री अकाल स्वागत थैंक यू भाजी सत श्री अकाल थोनों ते जस पंजाबी देख रहे सारे दर्शकों को प्यार भरी सत श्री अकाल जिहड़ी गल भाजी कीती सोशल मीडिया दी ना जिन्ना चिर मर्जी आपां गल कर सकदे आ ਇਹ ਤੇ ਗੱਲ ਹੈਗੀ ਆ ਪਰ ਦੂਜੀ ਚੱਕਰ ਆ ਵੀ ਜਿਹਦੇ ਨਾਲ ਜਿੱਥੇ ਮਰਜ਼ੀ ਕਰ ਲਓ ਜਿਹਨੇ ਜਿੱਥੇ ਮਰਜ਼ੀ ਕਰ ਲਓ ਬਿਲਕੁਲ ਬਿਲਕੁਲ ਹਾਂ ਦੁਨੀਆ ਕਿੱਦਾਂ ਜੁੜੀ ਪਈ ਇੱਕ ਦੂਜੇ ਦੇ ਨਾਲ ਤੁਸੀਂ ਇੱਥੋਂ ਗੱਲ ਛੱਡੋ ਉਹਦਾ ਰਿਐਕਸ਼ਨ ਕਿਤੇ ਦਾ ਕਿਤੇ ਜਾ ਕੇ ਨਿਕਲਦਾ ਮਿੰਟਾਂ ਸਕਿੰਟਾਂ 'ਚ ਅੱਛਾ ਚਾਹੇ ਗਲਤ ਹੋਵੇ ਚਾਹੇ ਸਹੀ ਹੋਵੇ ਖਬਰ ਉਹਦਾ ਰਿਐਕਸ਼ਨ ਪਹੁੰਚਦਾ ਔਰ ਮੈਂ ਕਮਾਲ ਦੀ ਗੱਲ ਇਹ ਦੇਖਦਾ ਵੀ ਜਦੋਂ ਪਹਿਲਾਂ ਬੰਦਾ ਕਿਤੇ ਜਾਂਦਾ ਸੀ ਨਾ ਵੀ ਚੱਲ ਘਰੇ ਵੀ ਆਪਾਂ ਗੱਲ ਕਰ ਲਈਏ ਅਤੇ ਚਾਹੇ ਕਾਰ 'ਚ ਕਿਤੇ ਲੰਬੇ ਸਫ਼ਰ 'ਤੇ ਮੰਨ ਲਓ ਦੋ ਚਾਰ ਘੰਟੇ ਦੇ ਸਫ਼ਰ 'ਤੇ ਆਪਾਂ ਜਾਂਦੇ ਹਾਂ ਚਾਹੇ ਇੱਧਰ ਚਾਹੇ ਇੰਡੀਆ ਪਰਿਵਾਰ ਦੇ ਦੋ ਨਿਆਣੇ ਜਾਂ ਤਿੰਨ ਨਿਆਣੇ ਨਾਲ ਘਰ ਵਾਲੀ ਬੰਦਾ ਤੇ ਉਹ ਗੱਲਾਂ ਕਰਦੇ ਜਾਂਦੇ ਹੁੰਦੇ ਰਿਸ਼ਤੇਦਾਰ ਦੀ ਕਰਦੇ ਹੁੰਦੇ ਸੀ ਫਲਾਣੇ ਉਹਦੀ ਰਿਸ਼ਤੇਦਾਰ ਫਲਾਣਾ ਆਹ ਹੋ ਗਿਆ ਫਲਾਣਾ ਆਹ ਹੋ ਗਿਆ ਅਤੇ ਹੁਣ ਡਰਾਈਵਰ ਨੂੰ ਛੱਡ ਕੇ ਘਰ ਵਾਲੇ ਨੂੰ ਛੱਡ ਕੇ ਉਹ ਵੀ ਵਿੱਚ ਵਿੱਚ ਦਾਲ ਆ ਦਿੰਦਾ ਦੇਖਣ ਦਾ ਫੋਨ ਅਤੇ ਬਾਕੀ ਸਾਰੇ ਫੋਨ ਲੱਗੇ ਉਹ ਵੀ ਹਾਂ ਉਹ ਵੀ ਲੱਗੇ ਹੁੰਦੇ ਕਿਤੇ ਨਾ ਕਿਤੇ ਉਹ ਨਾਲ ਨੈਵੀਗੇਸ਼ਨ ਲਾਇਆ ਹੁੰਦਾ ਅਤੇ ਨਾਲ ਨੈਵੀਗੇਸ਼ਨ ਪਾਸੇ ਕਰਕੇ ਵਟਸਐਪ ਕਦੇ ਖੋਲਦੇ ਕੋਈ ਫੇਸਬੁੱਕ ਖੋਲਦੇ ਯੂਟਿਊਬ ਤੇ ਗਾਣੇ ਚੱਲਦੇ ਯੂਟਿਊਬ ਤੇ ਹੀ ਨਾਲ ਹਾਂ ਹੁਣ ਕਿਹੜੇ ਰੀਲਾਂ ਹੁਣ ਕਿਹੜੀਆਂ ਕੈਪਟਾਂ ਲਾਉਂਦੇ ਆ ਹਾਂ ਉਹ ਵੀ ਦੇਖੋ ਕਿੰਨਾ ਕੁਛ ਸੋਸ਼ਲ ਮੀਡੀਆ ਨੇ ਜੇ ਗਿਣ ਦੇ ਵਿੱਚ ਆ ਜਾਈਏ ਅਸੀਂ ਤਾਂ ਮੇਰੇ ਖਿਆਲ ਆ ਵੀ ਹਜ਼ਾਰਾਂ ਚੀਜ਼ਾਂ ਹੋਣੀਆਂ ਅਸੀਂ ਜਿਹੜੀਆਂ ਖਤਮ ਕਰ ਦਿੱਤੀਆਂ ਜੇ ਅਸੀਂ ਇੱਕ ਡਾਕਖਾਨਿਆਂ ਦੀ ਗੱਲ ਕਰ ਲਈਏ ਮਨੀ ਆਰਡਰਾਂ ਦੀ ਗੱਲ ਕਰ ਲਈਏ ਅਤੇ ਇਹਦੀ ਆਪਾਂ ਗੱਲ ਕਰ ਲਈਏ ਘੜੀ ਦੀ ਗੱਲ ਕਰ ਲਈਏ ਕੈਲੰਡਰ ਦੀ ਗੱਲ ਕਰ ਲਈਏ ਕੈਲਕੂਲੇਟਰ ਦੀ ਗੱਲ ਕਰ ਲਈਏ ਮੇਰਾ ਖਿਆਲ ਆ ਹਜ਼ਾਰਾਂ ਚੀਜ਼ਾਂ ਇਹੋ ਜਿਹੀਆਂ ਨਜ਼ਰ ਆ ਜਾਣਗੀਆਂ ਸਾਹਮਣੇ ਸਾਡੇ ਜਿਹੜੀਆਂ ਸੋਸ਼ਲ ਮੀਡੀਆ ਟੈਲੀਫੋਨ ਜੀ ਹੋ ਗਏ ਹਾਂਜੀ ਟੈਲੀਫੋਨ ਐਸਟੀਡੀ ਪਹਿਲਾਂ ਕਿੱਥੋਂ ਆਪਾਂ ਸ਼ੁਰੂ ਹੁੰਦੇ ਸੀ ਅਤੇ ਸਵੇਰ 'ਤੇ ਕਾਲ ਬੁੱਕ ਕਰਾ ਕੇ ਅਤੇ ਸ਼ਾਮੀ ਨੰਬਰ ਕਈ ਵਾਰੀ ਲੱਗਦਾ ਸੀ ਉਹ ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਵੀ ਕਿਸੇ ਨੇ ਲੁਧਿਆਣੇ ਜਲੰਧਰ ਕਾਲ ਬੁੱਕ ਕਰਾਉਣੀ ਸੀ ਹਾਂਜੀ ਉਹ ਸਵੇਰ ਦਾ ਬੈਠਾ ਤਾਂ ਨੰਬਰ ਆਇਆ ਨਹੀਂ ਅਤੇ ਦੁਪਹਿਰ ਤੋਂ ਬਾਅਦ ਘਰੋਂ ਮੁੰਡਾ ਆਉਂਦਾ ਵੱਡਾ ਅਤੇ ਉਹ ਕਹਿੰਦਾ ਚਾਚਾ ਜੀ ਤੁਸੀਂ ਨਾ ਉੱਥੇ ਜਾ ਕੇ ਆਪ ਹੀ ਦੱਸਿਆ ਉਹ ਜਲੰਧਰ ਤਾਂ ਦਾਦੀ ਜੀ ਤਾਂ ਪੂਰੇ ਹੋ ਗਏ ਆ ਫੋਨ ਨਹੀਂ ਲੱਗਾ ਇਹ ਮਤਲਬ ਐਸੀਆਂ ਚੀਜ਼ਾਂ ਇਹ ਕਰਤੀਆਂ ਉਹ ਸੱਚੀ ਮੁੱਚੀ ਬੜਾ ਦੁੱਖ ਹੁੰਦਾ ਜਦੋਂ ਘਰਾਂ 'ਚ ਅਸੀਂ ਵੀ ਵਿੱਚੇ ਆਏ ਨੇ ਅਸੀਂ ਚਲੋ ਆਪਾਂ ਘੱਟ ਥੋੜ੍ਹਾ ਜਿਹਾ ਜਾਂ ਕਿਸੇ ਦੇ ਘਰੇ ਵੀ ਜਾਈਏ ਅਤੇ ਗੱਲਬਾਤ ਦੀ ਬਜਾਏ ਸਾਰੇ ਆਪੋ ਆਪਣੇ ਫੋਨ 'ਤੇ ਲੱਗੇ ਹੁੰਦੇ ਫੋਨ ਤੇ ਲੱਗੇ ਦੂਜਾ ਇਹਦਾ ਏਦਾਂ ਵਾ ਵੀ ਜਿਹੜਾ ਜਿਹੜੀ ਖਬਰ ਹੁੰਦੀ ਨਾ ਭਾਜੀ ਉਹ ਕਿਸੇ ਵਾਸਤੇ ਚੰਗੀ ਹੁੰਦੀ ਆ ਕਿਸੇ ਵਾਸਤੇ ਮਾੜੀ ਤੇ ਕਿਸੇ ਵਾਸਤੇ ਉਹ ਮਾੜੀ ਵੀ ਹੁੰਦੀ ਆ
ਜਿੱਦਾਂ ਹੁਣ ਆ ਜਿਹੜੇ ਕੱਲ ਇੰਡੀਆ ਦੇ ਵਿੱਚ ਜਿਹੜੇ ਨਵੇਂ ਲਾ ਬਣੇ ਆ ਜਿਹੜੇ ਇਹਨਾਂ ਕੀਤੇ ਉਹ ਵੀ ਦੇਖੋ ਕਈ ਲੋਕ ਇਹਨਾਂ ਨਾਲ ਸਹਿਮਤ ਹੈ ਪਰ ਬਹੁਤੀ ਗਿਣਤੀ ਵਿੱਚ ਉਹਨਾਂ ਨਾਲ ਸਹਿਮਤ ਹੈ ਹਨਾ ਇਹ ਸਹਿਮਤ ਕਿਹੜੇ ਨੇ ਸਹਿਮਤ ਗੌਰਮੈਂਟ ਜਿਹੜੀ ਆ ਗੌਰਮੈਂਟ ਲੈ ਕੇ ਚੀਜ਼ ਆ ਰਹੀ ਆ ਜਿਹੜੇ ਗੌਰਮੈਂਟ ਸਪੋਰਟਰ ਆ ਉਹ ਤਕਰੀਬਨ ਹਾਂ ਛਾਂ ਮਲਾਈ ਜਾ ਰਹੇ ਆ ਵੀ ਠੀਕ ਹੀ ਆ ਚੰਗਾ ਹੀ ਆ ਦੇਸ਼ ਵਾਸਤੇ ਵਧੀਆ ਨਹੀਂ ਨਹੀਂ ਦੇਖੋ ਦੇਸ਼ ਦੇ ਗੌਰਮੈਂਟ ਜੇ ਕਹਿੰਦੀ ਦੇਸ਼ ਵਾਸਤੇ ਵਧੀਆ ਤਾਂ ਗੌਰਮੈਂਟ ਤਾਂ ਕਹਿੰਦੀ ਵੀ ਕਾਨੂੰਨ ਵੀ ਦੇਸ਼ ਵਾਸਤੇ ਵਧੀਆ ਨੇ ਬਿਲਕੁਲ ਬਿਲਕੁਲ ਜੀ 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 ਪਰ ਲੋਕੀ ਜਿਹੜੇ ਆ ਲੋਕੀ ਬਹੁਤ ਹੀ ਉਹਦਾ ਜਿਹੜਾ ਆ ਵਿਰੋਧ ਕਰ ਰਹੇ ਆ ਤੇ ਇਹਦਾ ਨਹੀਂ ਹੋਣਾ ਚਾਹੀਦਾ ਜ਼ੋਰ ਜ਼ੋਰ ਤੇ ਚੱਲਣ ਡਿਆ ਆ ਯਾਰ ਆਪਾਂ ਗੱਲ ਕਰਦੇ ਸੀ ਮੇਰੇ ਗੱਲ ਚੇਤੇ ਆ ਗਈ ਆ ਫੇਰੀ ਉਹ ਜਿੱਦਾਂ ਵੀ ਕਿਸੇ ਵੀ ਪਾਸਿਓ ਨਾ ਰਿਐਕਸ਼ਨ ਬੜੀ ਛੇਤੀ ਹੁੰਦਾ ਕਿਸੇ ਕਿਸੇ ਮੁਲਕ ਦੇ ਬੰਦੇ ਨੇ ਪਾਈ ਖਬਰ ਕਹਿੰਦਾ ਸਾਡਾ ਜਿਹੜਾ ਲੰਬੇ ਕੱਦ ਵਾਲਾ ਐਕਟਰ ਆ ਨਾ ਉਹ ਐਕਟਰ ਬੜੇ ਕਮਾਲ ਦਾ ਉਹ ਨਾਲ ਗਵਾਂਢੀ ਮੁਲਕ ਚ ਜਵਾਬ ਆ ਗਿਆ ਕਹਿੰਦੇ ਉਹ ਇੱਦਾਂ ਕਰੋ ਭਾਈ ਜਾਨ ਸਾਨੂੰ ਦੇ ਦਿਓ ਉਹਨੇ ਮੂਹਰੇ ਲੈ ਕੇ ਭੇਜਿਆ ਵੀ ਤੁਸੀਂ ਕੀ ਕਰਨਾ ਉਹ ਕਹਿੰਦਾ ਜਦੋਂ ਮਰ ਗਿਆ ਅਸੀਂ ਸਕਾ ਕੇ ਪੌੜੀ ਬਣਾਉਣੀ ਆ ਆਹੋ ਹੁਣ ਮਤਲਬ ਹਾਲਾਂਕਿ ਪਹਿਲਾਂ ਬੈਨ ਹੁੰਦੇ ਸੀ ਪਾਕਿਸਤਾਨ ਤੋਂ ਮੈਸੇਜ ਕਰਨ ਨਹੀਂ ਸੀ ਆਉਂਦੇ ਇੱਧਰ ਹੁਣ ਇੰਡੀਆ ਸ਼ਾਇਦ ਅਜੇ ਵੀ ਨਹੀਂ ਆਉਂਦੇ ਇੱਥੇ ਤਾਂ ਪਾਕਿਸਤਾਨ ਚਾਹੇ ਕਿ ਦੱਖਣੀ ਅਫਰੀਕਾ ਜਿੱਥੇ ਵੀ ਬੰਦਾ ਬੈਠਾ ਜਿੱਥੋਂ ਮਰਜ਼ੀ ਮਿੰਟੋ ਮਿੰਟ ਹੀ ਮੈਸੇਜ ਪਹੁੰਚ ਜਾਂਦਾ ਧੜਾ ਧੜ ਬਿਲਕੁਲ ਬਿਲਕੁਲ ਸਾਰੀ ਦੁਨੀਆ ਆਪਾਂ ਨੂੰ ਵੀ ਜੇ ਦੇਖਿਆ ਜਾਵੇ ਫਾਇਦਾ ਵੀ ਬਹੁਤ ਆਪਾਂ ਨੂੰ ਵੀ ਪਤਾ ਲੱਗਾ ਵੀ ਪੰਜਾਬੀ ਕਿੱਥੇ ਕਿੱਥੇ ਵੱਸਦੇ ਆ ਹਨਾ ਬਿਲਕੁਲ ਅੱਛਾ ਦਵਿੰਦਰ ਅਸੀਂ ਕਵਿਤਾ ਵੱਲ ਜਾਣ ਤੋਂ ਪਹਿਲਾਂ ਮਾੜਾ ਹੋਰ ਰੱਖੋ ਫੋਨ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਬਹੁਤ ਸਾਰੇ ਲੋਕ ਉਹਨਾਂ ਕਾਨੂੰਨਾਂ ਦੇ ਨਾਲ ਕਾਨੂੰਨ ਹੀ ਗੜਦਾ ਮੈਂ ਤਾਂ ਇਹ ਵੀ ਤਿੰਨੇ ਚਾਰੇ ਜਿਹੜੇ ਵਟਸਐਪ ਵਾਲੇ ਵੀ ਬਹੁਤ ਸਾਰੇ ਲੋਕ ਸਹਿਮਤ ਨੇ ਬਹੁਤ ਸਾਰੇ ਲੋਕ ਅਸਹਿਮਤ ਨੇ ਸਰਕਾਰ ਕਹਿੰਦੀ ਆ ਅਸੀਂ ਲੋਕਾਂ ਦੀ ਗੱਲ ਛੱਡੀਏ ਅਸੀਂ ਜੇ ਭਾਰਤ 'ਚ ਬੈਠੇ ਹੋਈਏ ਅਸੀਂ ਅੱਜ ਭਾਰਤ ਵਿੱਚ ਬੈਠੇ ਹੋਈਏ ਹੁਣ ਭਾਰਤ ਵਿੱਚ ਜਾਣਾ ਜਾਂਦੇ ਉਹਦੇ ਸਾਰੀ ਦੁਨੀਆ ਆਪਣੇ ਜਿੰਨੇ ਵੀ ਲੋਕ ਦੇਖਦੇ ਨੇ ਸਾਰੇ ਭਾਰਤ ਜਾਂਦੇ ਅਸੀਂ ਜੇ ਜਾਣਾ ਜਾਣਾ ਹੋਵੇ ਜਾਂ ਅਸੀਂ ਉੱਥੇ ਰਹਿੰਦੇ ਹੋਈਏ ਤਾਂ ਸਾਡੇ ਕੀ ਵਿਊ ਨੇ ਅਸੀਂ ਕੀ ਕਹਿੰਦੇ ਹਾਂ ਵਾਕਿਆ ਗੌਰਮੈਂਟ ਸਹੀ ਕਰ ਰਹੀ ਆ ਪਹਿਲੀ ਗੱਲ ਕਰ ਕੀ ਰਹੀ ਆ ਉਹ ਥੋੜ੍ਹਾ ਜ਼ਰੂਰ ਅਸੀਂ ਜ਼ਰੂਰ ਦੱਸਣਾ ਚਾਹੁੰਦੇ ਮੈਂ ਮਤਲਬ ਕਿ ਮੈਂ ਹਾਂਜੀ ਮੈਂ ਇਹ ਦੱਸਣਾ ਇਹ ਇਸ ਗੱਲ ਨੂੰ ਇਸ ਤਰੀਕੇ ਨਾਲ ਮੈਂ ਲੈਣਾ ਚਾਹੁੰਦਾ ਕਿ ਬਿਲਕੁਲ ਪਰਸਨਲੀ ਆਪਣੇ ਆਪ ਤੇ ਜੇ ਲੈ ਕੇ ਦੇਖਣਾ ਹੋਵੇ ਕਿਉਂਕਿ ਕਹਿੰਦੇ ਹੁੰਦੇ ਜੈਸਾ ਦੇਸ਼ ਵੈਸਾ ਭੇਸ ਬੰਦੇ ਦੀ ਮੈਂਟੈਲਿਟੀ ਉਹੋ ਜਿਹੀ ਹੋ ਜਾਂਦੀ ਜਦੋਂ ਆਪਾਂ ਉੱਥੇ ਨਹੀਂ ਹੋਈ ਤਾਂ ਆਪਣਾ ਸੋਚਣ ਦਾ ਤਰੀਕਾ ਉਹਨੂੰ ਹੋਰ ਤਰੀਕੇ ਨਾਲ ਹੁੰਦਾ ਅਲੱਗ ਤਰੀਕੇ ਨਾਲ ਜਦੋਂ ਤੁਸੀਂ ਵਿੱਚ ਬੈਠੇ ਆ ਜੇ ਵਿੱਚ ਬੈਠੇ ਹੁੰਦੇ ਉੱਥੇ ਹੁੰਦੇ ਤੇ ਇਹਨਾਂ ਕਾਨੂੰਨਾਂ ਨੂੰ ਮੈਂ ਇਸ ਤਰ੍ਹਾਂ ਹੋਣਾ ਸੀ ਜੇ ਮੈਂ ਬੀਜੇਪੀ ਦੀ ਕਿਤੇ ਮੈਂ ਟਿਕਟ ਟੁੱਟ ਮਿਲੀ ਹੁੰਦੀ ਤਾਂ ਮੈਂ ਮੂਹਰੇ ਹੋ ਕੇ ਛਾਤੀ ਠੋਕ ਕੇ ਕਹਿਣਾ ਇਹਦੇ ਵਰਗਾ ਕਾਨੂੰਨ ਹੀ ਕੋਈ ਨਹੀਂ ਹੈ ਇਹ ਤਾਂ ਅੱਤਵਾਦੀਆਂ ਤੋਂ ਬਚਾ ਜੇ ਉਹ ਤਾਂ ਜੇ ਮੈਂ ਹੁੰਦਾ ਵਿਰੋਧੀ ਪਾਰਟੀ 'ਚ ਤਾਂ ਮੈਂ ਮਿੱਟੀ ਪਲੀਤ ਕਰਦੇ ਸੀ ਦੱਬ ਕੇ ਇਹਨਾਂ ਨਾਲ ਇਹ ਧੱਕਾ ਹੋ ਗਿਆ ਜੀ ਇਹਦਾ ਕਬਜ਼ਾ ਹੋ ਗਿਆ ਇਹੀ ਕੁਛ ਹੋ ਰਿਹਾ ਗੱਲ ਫਿਰ ਲੀਡਰ ਦਵਿੰਦਰ ਗੱਲ ਫਿਰ ਲੀਡਰ ਵਾਲੀ ਕੀਤੀ ਮੈਂ ਤਾਂ ਕੀਤੀ ਆਪਾਂ ਮੈਂ ਤਾਂ ਸਵਾਲ ਪੁੱਛਿਆ ਵੀ ਆਪਾਂ ਅਸੀਂ ਤੁਸੀਂ ਦਾ ਕੀ ਕੀ ਹੱਲ ਹੈ ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ ਪਰਸਨਲ ਜਦੋਂ ਇੰਡੀਵਿਜੁਅਲ ਤੇ ਬੰਦੇ ਤੇ ਲੈਣਾ ਨਾ ਕੋਈ ਵੀ ਬੰਦਾ ਜਿਹੜਾ ਇਸ ਟਾਈਮ ਤੇ ਸਰਕਾਰ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਇਹਨੂੰ ਗਲਤ ਕਹੇਗਾ ਜਿਹੜੇ ਸਰਕਾਰ ਦੇ ਸਪੋਰਟਰ ਹੈ ਹਨਾ ਨਹੀਂ ਸਰਕਾਰ ਦੇ ਸਪੋਰਟਰ ਗੱਲ ਇੱਕ ਮਿੰਟ ਗੱਲ ਫਿਰ ਉੱਥੇ ਆ ਗਈ ਸਰਕਾਰ ਦੇ ਸਪੋਰਟਰ ਤਾਂ ਜਿਹੜੇ ਕਾਨੂੰਨ ਵੀ ਕੋਈ ਨਹੀਂ ਗਲਤ ਕਹਿੰਦਾ ਤੇ ਕਾਨੂੰਨ ਫਿਰ ਕਰੋੜਾਂ ਲੋਕ ਆਪਾਂ ਕਿਉਂ ਕਹਿ ਰਹੇ ਵੀ ਕਾਨੂੰਨ ਗਲਤ ਹੈ ਨਹੀਂ ਨਹੀਂ ਫਿਰ ਉਹੀ ਗੱਲ ਆ ਗਈ ਨਾ ਉਹ ਤੇ ਲੋਕਾਂ ਦੇ ਵਿੱਚ ਆ ਨਾ ਜਿਹੜੇ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਗੱਲ ਦੱਸ ਕੇ ਦਿਆ ਵੀ ਜਿਹੜੇ ਤਾਂ ਬੰਦੇ ਨਾਲ ਆ ਗੌਰਮੈਂਟ ਦੇ ਉਹ ਗੌਰਮੈਂਟ ਚਾਹੇ ਕੋਈ ਕੰਮ ਸਹੀ ਕਰੇ ਚਾਹੇ ਗਲਤ ਕਰੇ ਹਰ ਮੁਲਕ 'ਚ ਇੱਦੀ ਹੁੰਦੀ ਆ ਉਹਨਾਂ ਨੇ ਤੇ ਉਹ ਤੇ ਮੋਹਰ ਲਾਉਣੀ ਆ ਤੇ ਪਰ ਜਦੋਂ ਫਿਰ ਬਹੁਤ ਬਹੁਤ ਗਿਣਤੀ ਜਦੋਂ ਬਾਕੀ ਵੱਜ ਜਾਂਦੇ ਆ ਜਿਹਨਾਂ ਦਾ ਫਿਰ ਗਲ ਘੁੱਟ ਹੁੰਦਾ ਉਹ ਲੋਕੀ ਫਿਰ ਚੀਕਦੇ ਆ ਜਿੱਦਾਂ ਹੁਣ ਆਪਣੇ ਆ ਕਿਸਾਨ ਅੰਦੋਲਨ ਦੇ ਵਿੱਚ ਵੀ ਚੱਲ ਰਿਹਾ ਅੱਛਾ ਉਹੀ ਬਾਹਰ ਨਾ ਜਾਵੇ ਇਹੀ ਚਾਹੁੰਦੀ ਨਾ ਗੌਰਮੈਂਟ ਅੱਛਾ ਇਹ ਕਾਰਨ ਇਹਦਾ ਕੀ ਹੋ ਸਕਦਾ ਇਹਦੇ ਪਿੱਛੇ ਮੰਸ਼ਾ ਕੀ ਹੋ ਸਕਦੀ ਆ ਆਪਣਾ ਫਿਰ ਦੇਖੋ ਜੀ ਇਹ ਸਿੱਧੀ ਜੀ ਗੱਲ ਕੋਈ ਵੀ ਗੌਰਮੈਂਟ ਹੁੰਦੀ ਆ ਜਾਂ ਜਿਹੜਾ ਮੌਕੇ ਦੇ ਉੱਤੇ ਰਾਜਾ ਹੁੰਦਾ ਏਦਾਂ ਕਹਿ ਲਓ ਹਨਾ ਉਹ ਚਾਹੁੰਦਾ ਹੁੰਦਾ ਮਨ ਕੰਟਰੋਲ ਸਾਰਾ ਮੇਰੇ ਆ ਅੱਜ ਤੋਂ ਨਹੀਂ ਸ਼ੁਰੂ ਤੋਂ ਹੀ ਹੁੰਦੀ ਆਈ ਆ ਸ਼ੁਰੂ ਤੋਂ ਹੀ ਉਦੋਂ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਜੋ ਕੁਛ ਵੀ ਉਹਨਾਂ ਦੇ ਹੱਥ ਵਿੱਚ ਸੀ ਉਹ ਹੀ ਸੀ ਹੁਣ ਚੈਨਲ ਚੁਣਨ ਸੀਗੇ ਉਹ ਤਾਂ ਹੈਗਾ ਹੀ ਹੱਥ 'ਚ ਕੀਤੇ ਹੋਏ ਸੀ ਚੈਨਲ ਪਹਿਲਾਂ ਕਰ ਲਿਆ ਹਾਂ ਜੀ ਸੋਸ਼ਲ ਮੀਡੀਆ ਆ ਗਿਆ ਸੀ ਲੋਕਾਂ ਦੇ ਉੱਤੇ ਥੋੜ੍ਹੀ ਆਜ਼ਾਦੀ ਉਹਨਾਂ ਨੇ ਦੇਖਿਆ ਵੀ ਲੋਕਾਂ ਦੀ ਆਜ਼ਾਦੀ ਹੈ ਪਰ ਸਾਡੀ ਆਜ਼ਾਦੀ ਖਰਾਬ ਹੋ ਜਾਣੀ ਆ ਇੱਦਾਂ ਅਤੇ ਲੋਕ ਇੱਕ ਦੂਜੇ ਨੂੰ ਗੱਲ ਦੱਸੀ ਜਾਂਦੇ ਆ ਨਾ ਸਾਡੇ ਕੰਟਰੋਲ 'ਚ ਬਾਹਰ ਆ ਅਤੇ ਉਹਨਾਂ ਨੂੰ ਇਹ ਵੀ ਲੱਗਣ ਲੱਗ ਪਿਆ ਕਈ ਵਾਰੀ ਉਹ ਆਪ ਉੱਦਾਂ ਦੀ ਚੀਜ਼ ਬਣਾਉਣ ਜੋਗੇ ਨਹੀਂ ਹੁੰਦੇ ਹਨਾ ਅਤੇ ਉਹਨਾਂ ਨੂੰ ਇਹ ਲੱਗਣ ਲੱਗ ਪਿਆ ਬਾਹਰੋਂ ਬਹਿ ਕੇ ਕੋਈ ਇਸ ਕੰਪਨੀ ਦਾ ਮਾਲਕ ਉਹ ਸਾਡੀ ਸਰਕਾਰ ਇੱਥੇ ਚਲਾ ਰਿਹਾ ਹਨਾ ਅਤੇ ਸਾਡੇ ਇਹ ਚੀਜ਼ ਹੋ ਜਾਂਦੀ ਆ ਜਾਂ ਜਿੱਦਾਂ ਹੁਣ ਚੀਨ ਅੜ ਗਏ ਉਹਨਾਂ ਨੇ ਤਾਂ ਆਪਣੇ ਬਣਾ ਕੇ ਬਰਾਬਰ ਰੱਖ ਦਿੱਤੇ ਉਹਨਾਂ ਨੇ ਬਰਾਬਰ ਤੇ ਆਪਣੇ ਬਣਾ ਕੇ ਰੱਖਤੇ ਵੀ ਆਹ ਸਾਡੇ ਕੋਲ ਆਹ ਕਾਰਨ ਆ ਅਸੀਂ ਤੁਹਾਡੇ ਨਹੀਂ ਵਰਤਣੇ ਕਿਉਂਕਿ ਸਾਡੇ ਕੋਲ ਆਪਣੇ ਹੈਗੇ ਆ ਤੇ ਆਪਣੇ ਇੰਡੀਆ ਜਦੋਂ ਆਪਾਂ ਮੰਨ ਕੇ ਚੱਲੀਏ ਵੀ ਬੰਦ ਹੀ ਹੋ ਗਏ ਇਹ ਸੋਸ਼ਲ ਮੀਡੀਆ ਉੱਥੇ ਵਟਸਐਪ ਫੇਸਬੁੱਕ ਟਵਿੱਟਰ ਇੰਸਟਾਗ੍ਰਾਮ ਅਤੇ ਕੀ ਮਾਹੌਲ ਹੋਊ ਉੱਥੇ ਵੈਸੇ
ਬੰਦ ਤੇ ਹੁਣ ਕੀ ਹੋਣੇ ਆ ਉੱਥੇ ਹੁਣ ਹਾਲ ਦੀ ਘੜੀ ਨਾਲ ਸ਼ਰਤਾਂ ਮੰਨ ਲਈਆਂ ਥੋੜੀਆਂ ਥੋੜੀਆਂ ਹਨਾ ਸਾਂਝਾ ਜਿੱਦਾਂ ਖਬਰ ਪੰਨ ਵਿੱਚ ਇਹ ਆਈ ਆ ਵੀ ਫੇਸਬੁੱਕ ਵਟਸਐਪ ਨੇ ਕੀਤਾ ਹਾਈ ਕੋਰਟ ਦੇ ਵਿੱਚ ਲਾਤਾ ਕੇਸ ਹਨਾ ਹਾਂਜੀ ਸਰਕਾਰ ਦੇ ਖਿਲਾਫ਼ ਬੰਦ ਤੇ ਖੈਰ ਕੀ ਹੋਣੀ ਆ ਇਹਨਾਂ ਦਾ ਵੀ ਬਿਜ਼ਨਸ ਬਹੁਤ ਹੁੰਦਾ ਉੱਥੇ ਇਹਨਾਂ ਨੂੰ ਵੀ ਪਤਾ ਵੀ ਚੱਲਣਾ ਤਾਂ ਉਹਦੀ ਮਰਜ਼ੀ ਦੇ ਨਾਲ ਹੀ ਪੈਣਾ ਉਹਨਾਂ ਨੂੰ ਵੀ ਇੰਨਾ ਕੀ ਹੁੰਦਾ ਵੀ ਬਸ ਥੋੜੀਆਂ ਜਿਹੀਆਂ ਫੜੀਆਂ ਸ਼ਰਤਾਂ ਮੰਨ ਲੈਣ ਤੇ ਬਾਕੀ ਕਰੀ ਚੱਲੋ ਕਿਉਂਕਿ ਮੋਦੀ ਸਾਹਿਬ ਤਾਂ ਆਪ ਟਵਿੱਟਰ ਦੇ ਨਾਲ ਜੁੜੇ ਰਹਿੰਦੇ ਆ ਕਿੰਨੇ ਉਹਨਾਂ ਦੇ ਫਾਲੋਅਰ ਆ ਤੇ ਉਹ ਬੰਦ ਕਰਾ ਕੇ ਉਹਨਾਂ ਕਿੱਥੇ ਜਾਣਾ ਬੰਦ ਨਹੀਂ ਹੁੰਦਾ ਸਾਰੇ ਮੰਤਰੀ ਜਿੰਨੇ ਮੰਤਰੀ ਸੰਤਰੀ ਕੋਈ ਵੀ ਬੰਦ ਤਾਂ ਨਹੀਂ ਹੋਣਾ ਬੰਦ ਦਾ ਕੰਮ ਔਖਾ ਤੇ ਬਾਕੀ ਇਹ ਆ ਦੂਜੀ ਗੱਲ ਇਹ ਆ ਜੇ ਉੱਥੇ ਕਿਸੇ ਨੇ ਚਲਾਇਆ ਜੇ ਉੱਥੇ ਕਿਸੇ ਨੇ ਚਲਾਇਆ ਉਹ ਫਿਰ ਉਹੀ ਗੱਲ ਆਉਣੀ ਆ ਜਿਹਦੇ ਕੋਲ ਪੈਸਾ ਉਹੀ ਚਲਾਊਗਾ ਜਿੱਦਾਂ ਇੱਕ ਬੰਦੇ ਨੇ ਬੜਾ ਕਲੀਅਰ ਲਿਖਿਆ ਸੀ ਹਾਸੇ ਮਜ਼ਾਕ 'ਚ ਲਿਖਿਆ ਸੀ ਪਰ ਉਹਦਾ ਮੈਸੇਜ ਬਹੁਤ ਕਲੀਅਰ ਸੀਗਾ ਉਹਦਾ ਸੁਨੇਹਾ ਇੰਨਾ ਕਲੀਅਰ ਸੀ ਉਹ ਮੈਂ ਦੋ ਕੁ ਸਾਲ ਪਹਿਲਾਂ ਪੜਿਆ ਸੀ ਬੰਦਾ ਕਹਿੰਦਾ ਤੇ ਅਸੀਂ RSS ਨੂੰ ਵੇਚਣ ਲੱਗੇ ਹਾਂ ਤੇ ਜਿਹਦੇ ਕੋਈ ਜਿਹਨੇ ਲੈਣੀ ਆ ਲੈ ਲਓ ਤੇ ਫਿਰ ਕੱਲ ਨੂੰ ਨਾ ਕਿ ਉਹ ਵੀ ਭਾਈ ਅੰਬਾਨੀ ਨੇ ਖਰੀਦ ਲਈ ਆ ਮੁੱਖ ਦੀ ਗੱਲ ਇਹ ਆ ਉੱਥੇ ਆਉਂਦੀ ਵੀ ਚੀਜ਼ ਕੋਈ ਵੀ ਵਿਕਦੀ ਲੈਣੀ ਉਨੀ ਹੁੰਦੀ ਜੇ ਕੋਈ ਪੈਸਾ ਹੁੰਦਾ ਹਾਂ ਤੇ ਜੇ ਉੱਥੋਂ ਚਲਾਊ ਉਹ ਵੀ ਕੋਈ ਵੱਡਾ ਤੇ ਫਿਰ ਉੱਥੇ ਰੌਲਾ ਪੈਣਾ ਵੀ ਭਾਈ ਤੂੰ ਸਾਰਾ ਕੁਛ ਇਹਨਾਂ ਨੂੰ ਦੇ ਦਿੱਤਾ ਸਾਨੂੰ ਦੇ ਚੋਣ ਫੰਡ ਮੋਟਾ ਤੇ ਜੇ ਮੰਨ ਲਓ ਵਿਰੋਧੀ ਪਾਰਟੀ ਦਾ ਬੰਦਾ ਕਿਤੇ ਉਹਨੂੰ ਵੈਸੇ ਜਮਾ ਹੀ ਨਹੀਂ ਕੰਟਰੈਕਟ ਦੇਣ ਚਾਹੇ ਜਿੰਨਾ ਮਰਜ਼ੀ ਪੈਸਾ ਹੋਵੇ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ ਸਿਰ ਕਿਸੇ ਦਾ ਲਾਤਾ ਤਾਂ ਹੁਣ ਕਿਸੇ ਦੀ ਲਾਤੀ ਸਰੀਰ ਕਿਸੇ ਦਾ ਸੈਕਿੰਡ ਪਰਸਨਲ ਅਟੈਕ ਜਿਹੜੇ ਪਰਸਨਲ ਅਟੈਕ ਬਹੁਤ ਸਾਰੇ ਲੋਕ ਪਰਸਨਲ ਅਟੈਕ ਈਵਨ ਕਿ ਇੰਨੇ ਕੁ ਜ਼ਿਆਦਾ ਪਰਸਨਲ ਹੈ ਕਿ ਉਹ ਜੀ ਕਰਦਾ ਵੀ ਇਹ ਸਾਹਮਣੇ ਆ ਜਾਏ ਤਾਂ ਚਪੇੜਾਂ ਮਾਰੀਏ ਚਾਰ ਦੇ ਰੱਖ ਕੇ ਕਿਸੇ ਕਰਦਾ ਕਿਸੇ ਹੋਰ ਬਾਰੇ ਸਾਨੂੰ ਬੰਦਾ ਜਾਣਦਾ ਵੀ ਨਹੀਂ ਹੁੰਦਾ ਇੰਨੇ ਕੁ ਘਟੀਆ ਪਰਸਨਲ ਉਹ ਲਾਈਵ ਕਰਦੇ ਨੇ ਫੇਸਬੁੱਕ 'ਤੇ ਜਾਂ ਕਈ ਬੰਦੇ ਇੰਨੇ ਕੁ ਘਟੀਆ ਸ਼ਬਦ ਵਰਤਦੇ ਨੇ ਆਪਣੇ ਸਰੀਰ ਦੀ ਨੁਮਾਇਸ਼ ਹੀ ਕਰ ਦਿੰਦੇ ਆ ਸਾਰੇ ਦੇ ਸਾਰੇ ਦੀ ਤੇ ਨੈਗੇਟਿਵ ਤੇ ਜਿਹੜਾ ਇਹਦੇ ਵਿੱਚ ਅਸਰ ਹੈ ਜਿੱਦਾਂ ਭਾਜੀ ਇਹ ਤੇ ਦੁਨੀਆਂ ਦੇ ਵਿੱਚ ਵੀ ਪਹਿਲਾਂ ਇਹ ਚੀਜ਼ਾਂ ਪਈਆਂ ਸ਼ੁਰੂ ਤੋਂ ਹੀ ਚੰਗੀਆਂ ਤੇ ਮਾੜੀਆਂ ਪਰ ਤੁਸੀਂ ਇਹਨੂੰ ਇਹ ਤਾਂ ਨਹੀਂ ਕਹਿ ਸਕਦੇ ਹੁਣ ਸਾਡੇ ਹਿਸਾਬ ਨਾਲ ਹੀ ਚੱਲੇ ਉਹਨਾਂ ਦੇ ਉੱਤੇ ਸਾਰਾ ਕੁਛ ਹੀ ਆ ਪਰ ਉਹਦੇ ਵਿੱਚ ਇਹ ਹੋ ਸਕਦਾ ਵੀ ਤੁਸੀਂ ਕੀ ਲੈਣਾ ਉਸ ਤਰੀਕੇ ਨਾਲ ਆਪਣੇ ਆਪ ਨੂੰ ਤਿਆਰ ਕਰੋ ਤੇ ਆਪਣੇ ਆਲੇ ਦੁਆਲੇ ਨੂੰ ਤਿਆਰ ਕਰੋ ਵੀ ਅਸੀਂ ਵਿੱਚੋਂ ਕੀ ਲੈਣਾ ਚਲੋ ਰਾਮਦੇਵ ਸਾਹਿਬ ਦੀ ਵੀ ਆਹ ਸੋਸ਼ਲ ਮੀਡੀਆ 'ਤੇ ਸੀਗਾ ਮਤਲਬ JGB ਦਾ ਵੀ ਗਾਣਾ ਚੇਤੇ ਆਉਂਦਾ ਪਹਿਲਾਂ ਤਾਂ ਵੀ ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਚੜ੍ਹਦੇ ਨੂੰ ਰੋਕੇ ਬਾਅਦ ਵਿੱਚ ਉਹਨੂੰ ਉੱਥੇ ਲੈ ਆਉਂਦਾ ਲਾਈਵ ਤੋਂ ਕਹਿੰਦਾ ਨਹੀਂ ਨਹੀਂ ਕਹਿੰਦਾ ਵਟਸਐਪ ਤੇ ਮੈਸੇਜ ਆਇਆ ਸੀ ਮੈਂ ਕਿਸੇ ਦਾ ਮੈਸੇਜ ਪੜ੍ਹ ਕੇ ਸੁਣਦਾ ਇਹ ਮੇਰੇ ਸ਼ਬਦ ਨਹੀਂ ਹੈ ਮਤਲਬ ਬਾਬੇ ਆਪਾਂ ਸੁਣਦੇ ਸੀ ਬਾਬਿਆਂ ਨੂੰ ਚਲੋ ਬੜੇ ਗੁਣੀ ਗਿਆਨੀ ਬਾਬੇ ਵੀ ਹੈਗੇ ਬੜੇ ਪਹੁੰਚੇ ਹੋਏ ਬਾਬੇ ਕਹਿ ਦਈਏ ਹੈਗੇ ਦੇ ਵਪਾਰੀ ਬਾਬਾ ਪਹਿਲੀ ਵਾਰ ਦੇਖਿਆ ਉਹ ਦੱਸੋ ਗੁਣੀ ਗਿਆਨੀ ਦੱਸੋ ਕਿੱਥੇ ਮਾੜਾ ਜਿਹਾ ਪਤਾ ਲੱਗ ਜਾਏ ਕਿਤੇ ਲੋੜ ਪੈਂਦੀ ਨਹੀਂ ਮੈਂ ਪੁਰਾਣੇ ਸਮਿਆਂ ਦੀ ਗੱਲ ਕਰ ਪੁਰਾਣੇ ਸਮਿਆਂ ਜਿਹਨਾਂ ਦੇ ਵਿਚਾਰ ਗੁਣੀ ਗਿਆਨੀ ਦੇ ਭਾਵ ਕਿ ਜਿਹੜੇ ਸੇਧ ਦਿੰਦੇ ਨੇ ਸਾਨੂੰ ਕੋਈ ਵਿਚਾਰ ਜਿਹਨਾਂ ਦੇ ਵਧੀਆ ਤੇ ਹੋਰ ਮਤਲਬ ਇਹ ਤਾਂ ਨਹੀਂ ਵੀ ਰਾਖ ਕਰਿਆ ਕਿ ਰੋਟੀ ਬਣਾਉਣਗੇ ਗੁਣੀ ਗਿਆਨੀ ਬਾਬੇ ਆਪਣੇ ਬਿਲਕੁਲ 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 ਜੀ ਮੈਂ ਕਿਹਾ ਅੱਜ ਕੱਲ੍ਹ ਦੇ ਬਾਬਿਆਂ ਦੀ ਗੱਲ ਕਰਦਾ ਅੱਜ ਕੱਲ੍ਹ ਜਿਹੜਾ ਬਾਬਾ ਪਹਿਲੋਂ ਜਿਹੜਾ ਪਹਿਲੋਂ ਮਸ਼ਹੂਰ ਹੁੰਦਾ ਮੁੜ ਕੇ ਅੰਦਰ ਦਿੱਤਾ ਹੁੰਦਾ ਫੜ ਕੇ ਨਹੀਂ ਅੱਜ ਕੱਲ੍ਹ ਵੀ ਹੈਗੇ ਨੇ ਬੰਦੇ ਵਿੱਚ ਚੰਗੇ ਹਰ ਮਤਲਬ ਇਕੱਲੇ ਬਾਬਿਆਂ 'ਚ ਨਹੀਂ ਲੋਕਾਂ 'ਚ ਵੀ ਚੰਗੇ ਬੰਦੇ ਨੇ ਪਾਰਟੀਆਂ 'ਚ ਵੀ ਚੰਗੇ ਬੰਦੇ ਨੇ ਚਲੋ ਆਪਾਂ ਕਵਿਤਾ ਵਾਲੇ ਪਾਸੇ ਚੱਲੀਏ ਫਿਰ ਜੀ ਜੀ ਹਾਂਜੀ ਹਾਂਜੀ ਮੈਂ ਕਵਿਤਾ ਲਗਾ ਕਰਨ ਉਹ ਵੀ ਇੱਦਾਂ ਹੀ ਆ ਜੀ ਕਹਿੰਦੇ ਵੀ ਧਰਤੀ ਚੰਗੇ ਬੰਦਿਆਂ ਦੇ ਸਿਰ ਤੇ ਖੜੀ ਆ ਹਨਾ ਵੀ ਜਾਂ ਇਹ ਕਹਿ ਲਓ ਵੀ ਚੰਗੇ ਬੰਦੇ ਧਰਤੀ ਦੇ ਹਰ ਖੂੰਜੇ ਮਿਲ ਜਾਂਦੇ ਆ ਪਰ ਪੰਗਾ ਇਹ ਆ ਵੀ ਧਰਤੀ ਦਾ ਖੂੰਜਾ ਹੀ ਕੋਈ ਹੈ ਨਹੀਂ ਪ੍ਰੋਬਲਮ ਇੱਥੇ ਪੈ ਜਾਂਦੀ ਖੈਰ ਆਪਾਂ ਕਵਿਤਾ ਦੀ ਗੱਲ ਕਰਦੇ ਸੋਸ਼ਲ ਮੀਡੀਆ ਦੇ ਮੇਰੇ ਇੱਕ ਪੁਰਾਣੀ ਲਿਖੀ ਕਵਿਤਾ ਆਪਾਂ ਉਹਨੂੰ ਨਿਊਯਾਰਕ ਹੁੰਦੇ ਤੇ ਜਦੋਂ ਆਪਾਂ ਸ਼ੁਰੂ ਕੀਤੀ ਸੀ ਤੇ ਕਹਿੰਦਾ ਸੋਸ਼ਲ ਮੀਡੀਆ ਦੇ ਉੱਤੇ ਲੜਾਈ ਲੜੀ ਪਰਸਨਲ ਲੜਾਈ ਤੇ ਬੰਦਾ ਇੰਨਾ ਹੋ ਜਾਂਦਾ ਵੀ ਉਹਨੂੰ ਲੱਗਦਾ ਤੇ ਸਰਕਾਰਾਂ ਹੀ ਮੈਂ ਚਲਾਉਣ ਦਾ ਜੇ ਨਾਲ 50 ਕੁ ਬੰਦੇ ਜੁੜ ਗਏ ਨਾ ਉਹਨੂੰ ਲੱਗਦਾ ਵੀ ਬਸ ਮੈਂ ਹੀ ਧੱਕ ਪਾਈ ਜਾਂਦਾ ਇੱਦਾਂ ਦੀ ਫੀਲਿੰਗ ਉਹਦੀ ਹਾਂ ਕਹਿੰਦਾ ਫੇਸਬੁੱਕ ਤੇ ਲੜੀ ਲੜਾਈ ਤੇ ਵੱਡੇ ਵੱਡੇ ਵੱਢ ਫੁੱਟੇ ਕਹਿੰਦੇ ਕਹਾਉਂਦੇ ਫੇਸਬੁੱਕ ਤੇ ਲੜੀ ਲੜਾਈ ਵੱਡੇ ਵੱਡੇ ਵੱਢ ਫੁੱਟੇ ਆਪੇ ਬਣੇ ਪ੍ਰੋਫੈਸਰ ਡਾਕਟਰ ਸਭ ਦੇ ਕੰਡੇ ਕੱਢ ਫੁੱਟੇ ਕਹਿੰਦਾ ਨਾ ਕੋਈ ਚਾਕੂ ਨਾ ਗੰਡਾਸੀ ਨਾ ਗੋਲੀ ਨਾ ਬੰਬ
ਆਪਣੀ ਸ਼ਰਮ ਲਾ ਕੇ ਕਿਲੀ ਟੰਗੀ ਤੇ ਦੱਬ ਕੇ ਬਕਿਆ ਗੰਦ ਇਹਦਾ ਕਈਆਂ ਮੈਨੂੰ ਲਾਈਕ ਮਾਰਤੇ ਕਈਆਂ ਕਰੇ ਕਮੈਂਟ ਕਈ ਕਹਿੰਦੇ ਅਸੀਂ ਸਹਿਮਤ ਹਾਂ ਮਿੱਤਰਾ ਤੇਰੇ ਨਾਲ 100% ਬਸ ਇੰਨਾ ਕਹਿੰਦੇ ਦੇ ਸੀ ਕਹਿੰਦਾ ਬਸ ਫਿਰ ਆਪਾਂ ਭੂਤਰ ਗਏ ਤੇ ਹੋਰ ਖਲਾਰਾ ਪਾ ਦਿੱਤਾ ਲੋਕਾਂ ਨੂੰ ਮੈਂ ਕਹਿਣ ਲੱਗਾ ਮੈਂ ਟਰੰਪ ਦਾ ਰਾਜ ਹਿਲਾ ਦਿੱਤਾ ਜੀ ਤੇ ਮੇਰੇ ਚ ਇੰਨੀ ਪਾ ਰਹੇ ਹੈ ਕਹਿੰਦਾ ਬਸ ਫਿਰ ਆਪਾਂ ਭੂਤਰ ਗਿਆ ਤੇ ਹੋਰ ਖਲਾਰਾ ਪਾ ਦਿੱਤਾ ਲੋਕਾਂ ਨੂੰ ਮੈਂ ਕਹਿਣ ਲੱਗਾ ਮੈਂ ਟਰੰਪ ਦਾ ਰਾਜ ਹਿਲਾ ਦਿੱਤਾ ਕਹਿੰਦਾ ਮੋਦੀ ਹੁਣੀ ਵੀ ਜੇਕਰ ਹਮੇਸ਼ਾ ਮੇਰੀ ਸਲਾਹ ਨਾਲ ਚੱਲਦੇ ਰਹਿੰਦੇ ਤਾਂ ਅੱਜ ਕਦੇ ਵੀ ਕਿਸਾਨ ਨਾ ਏਦਾਂ ਧਰਨੇ ਉੱਤੇ ਬਹਿੰਦੇ ਵੱਡੇ ਵੱਡੇ ਜੇ ਫੈਸਲੇ ਕਰਾਉਣੇ ਲੱਗਾ ਸੀ ਇੰਨੇ ਚਿਰ ਨੂੰ ਫੋਨ ਵੱਜ ਗਿਆ ਜਾਗ ਆ ਗਈ ਤੇ ਬੜਾ ਹੀ ਹਫਾ ਆਇਆ ਡਿਸਪੈਚਰ ਕਹਿੰਦੀ ਲੋੜ ਨੀ ਚੱਕਣਾ ਫੁੱਤਾ ਪਿਆ ਤਾਇਆ ਟਾਈਮ ਦੇਖਿਆ 9 ਵਜੇ ਕੰਮ ਪਿਆ ਸੀ ਸਾਰਾ ਹੋਠੀ ਕਹਿੰਦਾ ਭਜਲਾ ਮਿੱਤਰਾ ਹੋ ਗਈ ਤਾਰਾ ਰਾਰਾ ਇਹ ਨਕਲੀ ਜੀ ਦੁਨੀਆ ਆ ਅਰੇ ਮੇਰੇ ਸੋਸ਼ਲ ਮੀਡੀਆ ਨੇ ਇੱਕ ਤਾਂ ਸਾਡੇ ਪਰਸਨਲ ਰਿਸ਼ਤਿਆਂ ਦੇ ਵਿੱਚ ਵੀ ਮਤਲਬ ਗੈਪ ਜਿਹਾ ਪਾ ਦਿੱਤਾ ਇੱਕ ਬੁਰੀ ਤਰ੍ਹਾਂ ਦਾ ਗੈਪ ਪਾ ਵੀ ਦਿੱਤਾ ਤੇ ਕਿਤੇ ਨਾ ਕਿਤੇ ਉਹ ਜੁੜਦਾ ਵੀ ਆ ਜਦੋਂ ਹੁੰਦਾ ਮਤਲਬ ਉਹ ਹੀ ਆ ਚੀਜ਼ ਵੀ ਨਾਲ ਨਾਲ ਜਿੱਦਾਂ ਦੁਨੀਆਂ ਦੇ ਵਿੱਚ ਵੀ ਭਾਜੀ ਨਾਲ ਨਾਲ ਚੀਜ਼ਾਂ ਚੱਲਦੀਆਂ ਕੋਸ਼ਿਸ਼ ਕਰੋ ਹਾਸੇ ਮਜ਼ਾਕ 'ਚੋਂ ਇਹੀ ਮੈਸੇਜ ਆ ਵੀ ਕੋਸ਼ਿਸ਼ ਕਰੋ ਵਿੱਚੋਂ ਚੰਗੀਆਂ ਚੀਜ਼ਾਂ ਚੱਕ ਲਈਏ ਤੇ ਇਹਨਾਂ ਨੂੰ ਨਾ ਪਿੱਟੀਏ ਵੀ ਮਾੜੀਆਂ ਬੰਦ ਹੋ ਜਾਣ ਮਾੜੀਆਂ ਉਹ ਬੰਦ ਨਹੀਂ ਲੋਕਾਂ ਨੇ ਨਾਲ ਨਾਲ ਆਪਣਾ ਕੰਮ ਕਰੀ ਜਾਣਾ ਠੀਕ ਹੈ ਬਹੁਤ ਮਿਹਰਬਾਨੀ ਥੈਂਕ ਯੂ ਭਾਜੀ ਬਹੁਤ ਮਿਹਰਬਾਨੀ ਜੀ ਦਵਿੰਦਰ ਹੋਟੀ ਸਾਹਿਬ ਗੱਲਾਂ ਪਤਾ ਕਵਿਤਾ ਦੇ ਨਾਲ ਸਾਡਾ ਸਾਰਿਆਂ ਨੂੰ ਸੁਣਾਉਂਦੇ ਨੇ ਨਾਲ ਦੇ ਨਾਲ ਅਤੇ ਨਾਲ ਨਾਲ ਗੱਲਾਂ ਵੀ ਚਲੋ ਵਧੀਆ ਕਰਦੇ ਨੇ ਚੰਗੀਆਂ ਲੱਗਦੀਆਂ ਨੇ ਗੱਲਾਂ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਸੁਨੇਹਾ ਵੀ ਦੇ ਜਾਂਦੇ ਨੇ ਬ੍ਰੇਕ ਤੋਂ ਬਾਅਦ ਤੁਹਾਡੀਆਂ ਕਾਲਾਂ ਲਵਾਂਗੇ ਕੀ ਵਿਚਾਰ ਨੇ ਤੁਹਾਡੇ ਖਾਸ ਤੌਰ 'ਤੇ ਭਾਰਤ ਦੇ ਵਿੱਚ ਜੋ ਹੋ ਰਿਹਾ ਸੋਸ਼ਲ ਮੀਡੀਆ ਦੇ ਨਾਲ ਹੋ ਰਿਹਾ ਜਾਂ ਸੋਸ਼ਲ ਮੀਡੀਆ ਜੋ ਕਰ ਰਿਹਾ ਸਰਕਾਰਾਂ ਸੋਸ਼ਲ ਮੀਡੀਆ ਨਾਲ ਕੀ ਕਰ ਰਹੀਆਂ ਨੇ ਕੀ ਉਹਨਾਂ ਦੀ ਮਨਸ਼ਾ ਕੀ ਉਹਨਾਂ ਦੀ ਭਾਵਨਾ ਕੀ ਇਹਦੇ ਕਾਰਨ ਇਹਦੇ ਪਿੱਛੇ ਇਹ ਆਪਾਂ ਗੱਲਾਂ ਬਾਤਾਂ ਕਰਾਂਗੇ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਹੈ ਜੀ ਬ੍ਰੇਕ ਤੋਂ ਬਾਅਦ ਗੱਲ ਕਰ ਰਹੇ ਸੀ ਜੋ ਬ੍ਰੇਕ ਤੋਂ ਪਹਿਲਾਂ ਕਿ ਸੋਸ਼ਲ ਮੀਡੀਏ ਨੂੰ ਵੀ ਬਾਕੀ ਕੀ ਕਹਿ ਸਕਦੇ ਹਾਂ ਅਦਾਰੇ ਕਹਿ ਲਓ ਸੰਸਥਾਵਾਂ ਕਹਿ ਲਓ ਮੀਡੀਆ ਕਹਿ ਲਓ ਸੋਸ਼ਲ ਮੀਡੀਆ ਨੂੰ ਵੀ ਭਾਰਤ ਸਰਕਾਰ ਆਪਣੇ ਪਿੰਜਰੇ ਦੇ ਵਿੱਚ ਪਾ ਕੇ ਕੈਦ ਕਰਨਾ ਚਾਹੁੰਦੀ ਹੈ ਕੀ ਵਿਚਾਰ ਨੇ ਤੁਹਾਡੇ ਇਹਦੇ ਬਾਰੇ ਕਿਉਂ ਕਰਨਾ ਚਾਹੁੰਦੀ ਹੈ ਅਤੇ ਕੀ ਇਹਦਾ ਹੱਲ ਹੈਗਾ ਕੀ ਉਹਨੂੰ ਫਾਇਦਾ ਹੋ ਸਕਦਾ ਕੀ ਉਹਨਾਂ ਨੂੰ ਇਸ ਦੇ ਵਿੱਚ ਚੰਗੀ ਜਾਂ ਮਾੜੀ ਭਾਵਨਾ ਹੋ ਸਕਦੀ ਕਾਲਾਂ ਸਿਲਸਿਲਾ ਸ਼ੁਰੂ ਕਰ ਲੈਂਦੇ ਜੀ ਸਤਿ ਸ਼੍ਰੀ ਅਕਾਲ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਹਾਂ ਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਅਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਅੱਜ ਮੈਂ ਵਿਸ਼ੇ ਤੇ ਜਾਣ ਤੋਂ ਪਹਿਲਾਂ ਮੈਂ ਅੱਜ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਸ਼ਹੂਰ ਦਿਨ 27 ਮਈ 1710 ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕਰਕੇ ਉੱਥੇ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਸੀ ਅਤੇ ਨਾਲ ਹੀ ਉਹਨਾਂ ਨੇ ਜਿਹੜਾ ਮੁਜ਼ਾਰੇਦਾਰੀ ਸਿਸਟਮ ਸੀ ਇਹਨੂੰ ਖਤਮ ਕਰ ਦਿੱਤਾ ਜੀ ਤੇ ਅਸਲੀ ਮਾਲਕ ਜਿਹੜੇ ਮੁਜ਼ਾਰੇ ਹੁੰਦੇ ਸੀ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ ਜੀ ਮਾੜਾ ਜਿਹਾ ਹੋਲਡ ਮਾੜਾ ਸੌਰੀ ਜੀ ਧੀਰ ਸਾਹਿਬ ਕੰਟੀਨਿਊ ਹਾਂਜੀ ਧੀਰ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਇਹ ਸਾਰੀ ਸਿੱਖਿਆ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਜਿਹੜੀ 30 ਮਾਰਚ 1699 ਨੂੰ ਆਈ ਸੀ ਉਸ ਦਿਨ ਖਾਲਸਾ ਪੰਥ ਦੀ ਨੀਂਹ ਰੱਖੀ ਤੇ ਫਿਰ ਨਾਲ ਹੀ ਗੁਰੂ ਸਾਹਿਬ ਨੇ ਬਰਾਬਰਤਾ ਦਾ ਹੱਕ ਵੀ ਉਸ ਵੇਲੇ ਸ਼ੁਰੂ ਕਰਤਾ ਸੀ ਪਰ ਗੁਰੂ ਸਾਹਿਬ ਨੂੰ ਮੌਕਾ ਨਹੀਂ ਮਿਲਿਆ ਪਰ ਇਹ ਸਾਰੀ ਟ੍ਰੇਨਿੰਗ ਕੇ ਜਗੀਰਦਾਰੀ ਇਹ ਖਤਮ ਕਰਨੀਆਂ ਮੁਜ਼ਾਰਿਆਂ ਨੂੰ ਜ਼ਮੀਨਾਂ ਦੇਣੀਆਂ ਬਰਾਬਰ ਦਾ ਭਾਈਚਾਰਾ ਉਸ ਵੇਲੇ ਉਹਨਾਂ ਸਾਰਿਆਂ ਨੂੰ ਹੱਕ ਦੇਣੇ ਜੀ ਤੀਰ ਸਾਹਿਬ ਮੁਜ਼ਾਰੇ ਜਿਹੜੇ ਤੁਸੀਂ ਜ਼ਿਕਰ ਕੀਤਾ ਮੁਜ਼ਾਰੇ ਉਹ ਕੀ ਸੀ ਉਹ ਜਿਹੜੇ ਬੜੇ ਬੜੇ ਜਗੀਰਦਾਰ ਹੁੰਦੇ ਸੀ ਮੁਗਲਾਂ ਦੇ ਵੇਲੇ ਜਗੀਰਾਂ ਦਿੱਤੀਆਂ ਜਾਂਦੀਆਂ ਸੀ ਉਹ ਅੱਗੇ ਇਹਨਾਂ ਲੋਕਾਂ ਨੂੰ ਬਜ਼ਾਰਿਆਂ ਨੂੰ ਆਪਣੀਆਂ ਜ਼ਮੀਨਾਂ ਉਹ ਦਿੰਦੇ ਹੁੰਦੇ ਸੀ ਤੇ ਥੋੜਾ ਬਹੁਤਾ ਖਾਣ ਪੀਣ ਨੂੰ ਦੇ ਦੇਣਾ ਕਈ ਵਾਰੀ ਉਹ ਵੀ ਨਾ ਦੇਣਾ ਗੁਲਾਮੀ ਕਰਵਾਈ ਜਾਣੀ ਤੇ ਉਹਨਾਂ ਨੇ ਕੰਮ ਕਰੀ ਜਾਣਾ ਕਈ ਕਈ ਕੰਮ 14-14, 15-15 ਘੰਟੇ ਕਈ ਵਾਰੀ ਰਾਤਾਂ ਨੂੰ ਵੀ ਉਹ ਕੰਮ ਕਰਦੇ ਹੁੰਦੇ ਸੀ ਅੱਛਾ ਜੀ ਤੇ ਉਹ ਫਿਰ ਸਾਰੀ ਇਹ ਬਰਾਬਰਤਾ ਲਿਆਉਣ ਵਾਸਤੇ ਇੰਨਾ ਨੇਰ ਜ਼ੁਲਮ ਮਚਿਆ ਹੋਇਆ ਸੀ ਉਸ ਵੇਲੇ ਮੁਗਲਾਂ ਨੇ ਮਚਾਇਆ ਹੋਇਆ ਕਿ ਉਹਨਾਂ ਨੇ ਸਾਰੀ ਜ਼ਮੀਨਾਂ ਫਿਰ ਇਹਨਾਂ ਮੁਜ਼ਾਰਿਆਂ ਨੂੰ ਦੇ ਦਿੱਤੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਜੀ ਔਰ ਦੂਸਰਾ ਉਹਨਾਂ ਨੇ ਇੱਕ ਫਿਰ ਨਾਨਕਸ਼ਾਹੀ ਸਿੱਕਾ ਵੀ ਚਲਾਇਆ ਜਿਹੜਾ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਨੇ ਵੀ ਚਲਾਇਆ ਦੇਗੋ ਫਾਰਸੀ ਦੇ ਵਿੱਚ ਲਫ਼ਜ਼ ਲਿਖੇ ਹੋਏ ਸੀ ਦੇਗੋ ਤੇਗੋ ਫਤਿਹ ਨੁਸਰਤ ਅੱਜ ਬਜਰੰਗ ਬਜਰੰਗ ਨਾਨਕ ਗੁਰੂ ਗੋਬਿੰਦ ਸਿੰਘ ਇਹ ਸ਼ਬਦ ਲਿਖੇ ਹੋਏ ਸੀ
एक पासे गुरु नानक साहब भाई बाला ते मर्दाना उन्हां दी तस्वीर हुंदी सी, दूसरे पासे लफ्ज लिखे हुंदे सी याफत अज नानक गुरु गोबिंद सिंह, इस तरह लिखा सी। शायद मैं थोड़ा कुछ मिस करदा होवां, पर देखो ये खालसा राज जिहड़ा सी ये बाबा बंदा सिंह बहादुर बड़ी तेजी नाल वधे सी। उन्हां ने सहारनपुर भी जाके जित लिया सी जमुना तों दूजे पासे, ਉਥੋਂ ਤੱਕ ਰਾਜ ਪਹੁੰਚੀ ਆ ਨਥਾਣਾ ਕਰਨਾਲ ਥਾਣੇਸਰ ਸਮਾਣਾ ਸਡੌਰਾ ਦੁਆਬਾ ਵੀ ਜਿੱਤ ਲਿਆ ਸੀ। ਜੀ ਜੀ, ਦੁਆਬੇ ਤੇ ਵੀ ਇਹਨਾਂ ਦੀ ਹਕੂਮਤ ਆ ਗਈ ਸੀ ਤੇ ਬਾਅਦ ਦੇ ਵਿੱਚ ਫਿਰ ਜਦੋਂ ਖਾਲਸੇ ਦੇ ਵਿੱਚ ਆਪਣੀ ਫੁੱਟ ਪੈ ਗਈ ਤੇ ਗੁਰਦਾਸ ਨਗਰ ਦੀ ਗੜੀ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਲੰਬਾ ਚੌੜਾ ਇਤਿਹਾਸ ਆ ਫਿਰ ਕਦੀ ਦੱਸੂਗਾ। ਜੀ ਜੀ ਜੀ, ਆਪਾਂ ਜਾਣਦੇ ਵੀ ਉਸ ਤੋਂ ਬਾਅਦ ਫਿਰ ਪੜੇਗਾ। ਜੀ ਜ਼ਰੂਰ, ਆਪਾਂ ਗੱਲ ਕਰਾਂਗੇ ਇਤਿਹਾਸ ਦੀ। ਧੀਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੇ ਨਾਲ ਦੀ ਨਾਲ ਇਹਦੇ ਬਾਰੇ ਕੀ ਵਿਚਾਰ ਨੇ ਜੀ, ਜਿਹੜੇ ਭਾਰਤ ਸਰਕਾਰ ਇੱਕ ਹੋਰ ਚੀਜ਼ ਜਿਹੜੀ ਆਪਣੇ ਵਸ ਚ ਕਰਨੀ ਚਾਹੁੰਦੀ, ਬਾਕੀ ਤਾਂ ਹੈਗੀਆਂ ਹੈਗੀਆਂ ਭਾਰਤ ਦੀਆਂ। ਦੇਖੋ ਅੱਜ ਕੱਲ ਸੋਸ਼ਲ ਮੀਡੀਆ ਦਾ ਵਕਤ ਆ ਜੀ, ਦੁਨੀਆਂ ਦੇ ਹਰ ਕੰਟਰੀ ਇਸ ਸੋਸ਼ਲ ਮੀਡੀਆ ਨੇ ਨੇੜੇ ਲੈ ਆਉਂਦੇ ਇੱਕ ਦੂਜੇ ਦੇ ਜੀ, ਤੇ ਭਾਰਤ ਸਰਕਾਰ ਜੋ ਕੁਛ ਮਰਜ਼ੀ ਕਰੀ ਚੱਲੇ, ਇੱਕ ਸੋਸ਼ਲ ਮੀਡੀਆ ਟਵੀਟ ਨੂੰ ਬੰਦ ਕਰ ਦੋ, ਕੋਈ ਕੱਲ ਨੂੰ ਹੋਰ ਨਿਕਲ ਆਉਣਾ ਨਵਾਂ, ਨਵੇਂ ਅੱਗੇ ਦੇ ਅੱਗੇ ਚੱਲੀ ਜਾਣੇ ਨੇ। ਸਾਡੀ ਜ਼ਿੰਦਗੀ ਦੇ ਵਿੱਚ ਕੀ ਕੁਛ ਆ ਗਿਆ ਜੀ, ਬਿਲਕੁਲ ਵਟਸਐਪ ਆ ਗਿਆ, ਫੇਸਬੁੱਕ ਆ ਗਿਆ, ਟਵੀਟ, ਕਿਹੜੀ ਕਿਹੜੀ ਚੀਜ਼ ਨੂੰ ਬੰਦ ਕਰਦੀ ਫਿਰੂਗੀ? ਨਹੀਂ ਸਾਰੀਆਂ ਦਾ ਉਹਨਾਂ ਨੇ ਬੰਦ ਨਹੀਂ ਕਰਨਾ ਚਾਹੁੰਦੇ, ਉਹ ਕਹਿੰਦੇ ਵੀ ਸਾਡੇ ਹਿਸਾਬ ਨਾਲ ਚੱਲੋ, ਜਿਹੜਾ ਕਿ ਮਤਲਬ ਕੋਈ ਡਾਟਾ ਵਗੈਰਾ ਹੈਗਾ ਉਹ ਸਰਕਾਰ ਦੇ ਥਰੂ ਜਾਊਗਾ ਕਹਿੰਦੇ। ਕਰੀ ਜਾਣ ਕਿੰਨਾ ਕਿ ਸੈਂਸਰ ਲਾ ਕੇ ਰੱਖਣਗੇ ਸਰਕਾਰ ਵਾਲੇ, ਇਹ ਨਹੀਂ ਜਾ ਦੇ ਨਹੀਂ ਚੱਲਣਾ ਕੋਈ ਹੋਰ ਹਕੂਮਤ। ਕਾਰਨ ਕੀ ਹੋ ਸਕਦਾ ਜੀ, ਕਾਰਨ ਕੀ ਹੋ ਸਕਦਾ ਇਹ ਸਰਕਾਰ ਦਾ, ਇਹਦੇ ਪਿੱਛੇ ਕੋਈ ਇਲੈਕਸ਼ਨਾਂ ਦਾ ਵੀ ਹੋ ਸਕਦਾ ਜਾਂ ਕੋਈ ਉਹਨਾਂ ਨੂੰ ਆਪਣਾ ਹੋਰ ਕੋਈ ਡਰ ਮਾਰ ਗਿਆ? ਹੋ ਸਕਦਾ ਇਲੈਕਸ਼ਨ ਦਾ ਵੀ ਹੋ ਸਕਦਾ, ਜੋ ਅੱਜ ਕੱਲ ਦੇਖੋ ਕਰੋਨਾ ਦੇ ਪਿੱਛੇ ਜੋ ਕੁਛ ਇਹਨਾਂ ਨੇ ਕੀਤਾ, ਇਹ ਅੰਕੜੇ ਨੇ ਜਿਹੜੇ, ਮੈਂ ਇਹਨਾਂ ਚ ਬਲੀਵ ਨਹੀਂ ਕਰਦਾ, ਜੋ ਵੀ ਇਹ ਦਿਖਾਉਂਦੇ ਆ ਗਿਣਤੀ, ਇਸ ਤੋਂ ਕਿਤੋਂ ਵੱਧ ਉੱਥੇ ਮੌਤਾਂ ਹੋ ਚੁੱਕੀਆਂ। ਨਿਊਯਾਰਕ ਟਾਈਮ ਦੀ ਸ਼ਾਇਦ ਰਿਪੋਰਟ ਸੀਗੀ ਜੀ ਕਿ 42 ਲੱਖ ਦੇ ਕਰੀਬ ਲੋਕਾਂ ਦੀ ਡੈਥ ਹੋਈ ਉੱਥੇ। ਮੈਂ ਉਹੀ ਗੱਲ ਕਰਨ ਲੱਗਿਆ, ਨਿਊਯਾਰਕ ਟਾਈਮ ਤੁਹਾਨੂੰ ਪਤਾ ਦੁਨੀਆਂ ਦਾ ਸਭ ਤੋਂ ਮਸ਼ਹੂਰ ਅਖਬਾਰ ਹੈ ਨਿਊਯਾਰਕ ਟਾਈਮ, ਉਹ ਕਿਸ ਤਰ੍ਹਾਂ ਝੂਠਾ ਹੋ ਸਕਦਾ? ਉੱਥੇ ਕੋਈ ਮਾੜੇ ਮੋਟੇ ਜਰਨਲਿਸਟ ਨਹੀਂ ਬੈਠੇ ਹੁੰਦੇ, ਉਹਨਾਂ ਨੇ ਬੜੇ ਬੜੇ ਲੰਬੇ ਚੌੜੇ ਉਹਨਾਂ ਨੇ ਕੋਰਸ ਕੀਤੇ ਹੁੰਦੇ ਆ, ਐਜੂਕੇਟਡ ਨੇ ਤੇ ਵੈਰੀ ਵੈਲ ਐਜੂਕੇਟਡ ਪੀਪਲ, ਕੋਈ ਐਵੇਂ ਥੋੜ੍ਹਾ ਬੰਦੇ ਹੋਏ ਬੈਠੇ ਨੇ। ਇਹ ਨਿਊਯਾਰਕ ਦੀ ਟਾਈਮ ਦੀ ਰਿਪੋਰਟ ਨੂੰ ਵੀ ਕਹਿੰਦੇ ਜੀ ਇਹ ਝੂਠੀ ਆ, ਇਹ ਸਹੀ ਨਹੀਂ ਹੈਗੀ, ਇਹ ਤਾਂ ਵਧਾ ਚੜਾ ਕੇ ਗੱਲਾਂ ਲਿਖਦੇ ਨੇ, ਸਾਨੂੰ ਬਦਨਾਮ ਕਰਦੇ ਨੇ। ਬਦਨਾਮ ਤਾਂ ਇੰਡੀਆ ਦੀ ਗੌਰਮੈਂਟ ਖੁਦ ਆਪ ਹੀ ਹੋਈ ਪਈ ਆ। ਬਿਲਕੁਲ ਬਿਲਕੁਲ ਜੀ ਬਿਲਕੁਲ, ਚਲੋ ਮਿਹਰਬਾਨੀ ਜੀ। ਹਾਂਜੀ, ਓਕੇ, ਥੈਂਕ ਯੂ, ਥੈਂਕ ਯੂ ਸਰ, ਥੈਂਕ ਯੂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। 204 ਫੇਸਬੁੱਕ ਜਿਹੜੀ ਆ ਬਹੁਤ ਅਸਰਦਾਰ ਸਾਬਤ ਹੋਈ ਆ, ਵੈਰੀ ਇਫੈਕਟਿਵ ਜੀ। ਇਹਦਾ ਅਸਰ ਜਿਹੜਾ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹੁੰਦਾ ਜੀ, ਬਿਲਕੁਲ। ਕਿਸੇ ਘਰ ਵਿੱਚ ਮੋਬਾਈਲ ਫੋਨ ਸਾਹਮਣੇ ਰੱਖ ਕੇ ਬੈਠੇ ਹੁੰਦੇ ਆ ਤੇ ਇਹਦੇ 'ਚ ਹਰ ਇੰਟਰਸਟ, ਹਰ ਏ ਦੇ ਇੰਟਰਸਟ ਮਤਲਬ ਉਹਦੇ 'ਚ ਗੱਲ ਆ ਜਾਂਦੀ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿੱਥੋਂ ਤੱਕ ਸਰਕਾਰਾਂ ਦਾ ਸੰਬੰਧ ਹੈ, ਸਰਕਾਰਾਂ ਇਹਦੇ ਤੋਂ ਡਰਦੀਆਂ ਨੇ, ਇਸ ਲਈ ਕੋਸ਼ਿਸ਼ ਕਰਦੀਆਂ ਨੇ ਕਿ ਇਹਦੇ ਤੋਂ ਮਤਲਬ ਥੋੜ੍ਹਾ ਜਿਹਾ ਕੰਟਰੋਲ ਹੋਏ, ਪਰ ਮੇਰਾ ਖਿਆਲ ਇਹ ਸੰਭਵ ਨਹੀਂ ਹੈਗਾ। ਸੰਭਵ ਨਹੀਂ ਹੈਗਾ ਜੀ, ਚਲੋ ਮਿਹਰਬਾਨੀ ਜੀ ਘੁੰਮਣ ਸਾਹਿਬ, ਤੁਹਾਡੀ ਕਾਲ ਕਰਨ ਲਈ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਸਰਦਾਰ ਸੁਰਿੰਦਰ ਸਿੰਘ ਜੀ। ਹਾਂਜੀ ਸਰ, ਜਗਤ ਸਿੰਘ ਜੱਗੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਕਿਰਪਾ ਵਾਹਿਗੁਰੂ ਦੀ ਜੀ। ਵਾਹ ਜੀ ਵਾਹ, ਅਤੇ ਮਤਲਬ ਕੀ ਰੰਗ ਦਿਖਾ ਰਹੇ ਨੇ ਮੋਦੀ ਸਾਹਿਬ ਧੜਾ ਧੜ ਦਿਨੋ ਦਿਨ? ਅਤੇ ਰੰਗ ਹਜੇ ਰੰਗ ਦੇਖਿਓ ਤੁਸੀਂ ਕੀ ਕੀ ਦਿਖਾ ਰਹੇ ਆ ਜੀ, ਸਭ ਕੁਛ ਆਪਣੀ ਮੁੱਠੀ 'ਚ ਕਰਨਾ ਚਾਹੁੰਦੇ ਆ। ਬੰਗਾਲ ਦੇ ਵੀ ਦੇਖਿਓ, 3 ਟੋਟੇ ਕਰਨ ਨੂੰ ਹੁਣੀ ਸਕੀਮ ਬਣਾ ਲਈ ਹੈ, ਜਿੱਦਾਂ ਜੰਮੂ ਕਸ਼ਮੀਰ ਤੋੜਿਆ। ਹਾਂ, ਉਹ ਵੀ। ਅਤੇ ਪੰਜਾਬ ਦੇ ਵੀ 3 ਹਿੱਸਿਆਂ 'ਚੋਂ ਹੁਸ਼ਿਆਰਪੁਰ ਜ਼ਿਲ੍ਹਾ, ਇੱਧਰ ਕੁਛ ਹਰਿਆਣੇ ਨਾਲ ਲੱਗਦੇ ਹਿੱਸੇ, ਕੋ ਉੱਧਰ ਰਾਜਸਥਾਨ ਨਾਲ ਲੱਗਦੇ, ਪੰਜਾਬ ਤੋਂ ਵੀ ਵੱਢਣ ਤਿਆਰੀ ਕਰ ਲਈ ਹੈ ਜੀ।
ਜਿਹੜਾ ਪੰਜਾਬ ਆ ਉਹਨੂੰ ਮੜ ਕਰ ਨਿਕਾਹ ਜਿਹਾ ਕਰ ਦੇਣਾ, ਉਹਦੇ ਦੋ ਦੋ ਤਿੰਨ ਤਿੰਨ ਜ਼ਿਲ੍ਹੇ ਵੱਢ ਕੇ ਹੋਰਾਂ ਸਟੇਟਾਂ ਨਾਲ ਲਾ ਦੇਣੇ ਆ। ਤੇ ਉਹਨਾਂ ਦਾ ਜ਼ੋਰ ਆ ਭਾਈ, ਹੁਣ ਦੋਹੀਂ ਪਾਸੇ ਰਾਜ ਸਭਾ 'ਚ ਅੱਗੇ ਅੜਦਾ ਸੀ ਆ ਕੇ ਬਿੱਲ, ਉੱਥੇ ਵੀ ਉਹਨਾਂ ਦਾ ਜ਼ੋਰ ਆ ਪੂਰਾ ਹੋ ਗਿਆ ਹੁਣ ਉੱਥੇ। ਤੇ ਜਿੱਥੇ ਜਿੱਤ ਨਹੀਂ ਹੁੰਦਾ ਉੱਥੇ ਡੰਡਾ ਫੇਰ ਲੈਂਦੇ ਆ ਜਾਂ ਅਗਲੇ ਦੇ ਬੰਦੇ ਭੰਨ ਲੈਂਦੇ। ਹੁਣ ਉਹ ਬੰਗਾਲ 'ਚ ਨਹੀਂ ਜਿੱਤ ਹੋਈ ਤਾਂ ਉਹ ਬੰਗਾਲ ਦੇ ਤਿੰਨ ਰੋਟੇ ਕਰਨ ਨੂੰ ਫਿਰਦੇ ਆ। ਹੱਲ ਕੀ ਹੈ ਜੀ? ਇਹ ਪਹਿਲਾ ਸ਼ਾਇਦ ਐਸੇ ਪ੍ਰਧਾਨ ਮੰਤਰੀ ਆ ਜਿਹੜਾ ਇਹ ਜਿਹੜਾ ਇਸ ਹੱਦ ਤੱਕ ਪੂਰਾ ਪੂਰੀ ਦੁਨੀਆ ਦੇ ਵਿੱਚ ਜਿਹਦੀ ਚਰਚਾ ਹੋ ਰਹੀ ਹੈ, ਥੂ ਥੂ ਹੋ ਰਹੀ ਹੈ, ਲੇਕਿਨ ਉੱਥੇ ਕੋਈ ਅਸਰ ਨਹੀਂ। ਨਹੀਂ ਜੀ, ਉਹ ਕੋਈ ਅਸਰ ਇੱਦਾਂ ਹੁੰਦੀ ਜੱਗੀ ਜੀ ਇਹਨਾਂ ਨੂੰ ਕਿ ਦੇਸ਼ ਬਰਬਾਦ ਹੁੰਦਾ ਹੋ ਜਾਵੇ, ਇਹਨਾਂ ਦਾ ਕੀ ਜਾਣਾ ਜਦੋਂ ਹੁਣ ਦੇਸ਼ ਵੰਡ ਹੋਇਆ। ਜਨਾਹ ਉਹਨਾਂ ਦਾ, ਨਹਿਰੂ ਉਹਨਾਂ ਦਾ ਕੀ ਗਿਆ? ਦੁਨੀਆ ਤਾਂ ਮਰੀ, 10 ਲੱਖ ਆਪਾਂ ਚੋਂ ਮਰੇ ਆ, ਉਹਨਾਂ ਦਾ ਕੀ ਗਿਆ? ਉਹ ਤਾਂ ਰਾਮ ਨਾਲ ਰਾਜ ਤੇ ਬਹਿ ਗਏ। ਉਹਨਾਂ ਨੇ ਤਾਂ ਦੋਹਾਂ ਨੂੰ ਲਾਲਚ ਸੀ ਨਾ ਜੀ, ਉਹਨਾਂ ਦੋਹਾਂ ਨੇ ਕਰਿਆ ਹੀ ਹੈ। ਇਹਨਾਂ ਨੂੰ ਕੁਛ ਫਰਕ ਨਹੀਂ ਪੈਂਦਾ ਹੁੰਦਾ ਜੱਗੀ ਜੀ। ਦੇਖੋ ਹੁਣ ਜਿਹੜੇ ਬੜੇ ਬੜੇ ਸਿਆਸਤਦਾਨ ਆ, ਤੁਸੀਂ ਆਪਣੇ ਪੰਜਾਬ ਦੇ ਦੇਖ ਲਓ, ਰਾਮ ਨਾਲ ਆਪਣੀਆਂ ਰਿਆਸਤਾਂ ਬਣਾ ਕੇ ਬਹਿ ਗਏ, ਮਰਦੇ ਮਰ ਜਾਣ ਲੋਕ, ਇਹਨਾਂ ਦਾ ਕੀ ਕੋਈ ਪੈਨਸ਼ਨਾਂ ਸਹੂਲਤਾਂ? ਇਹਨਾਂ ਨੂੰ ਆਪਣੀਆਂ ਕਾਨੂੰਨ ਉੱਦਾਂ ਦੇ ਬਣਾ ਲੈਂਦੇ ਆ। ਦੇਖੋ ਨਵੇਂ ਕੋਲੋਂ ਕਾਨੂੰਨ ਬਣਾ ਲਏ, 5-7 ਪੈਨਸ਼ਨਾਂ ਇੱਕ ਬੰਦਾ ਲਈ ਜਾਂਦਾ ਜਾਂ ਹੋਰ ਇਹਨਾਂ, ਮਤਲਬ ਲੋਕਾਂ ਦਾ ਨਹੀਂ ਇਹਨਾਂ ਨੂੰ ਹੁੰਦਾ। ਜੇ ਤੁਹਾਨੂੰ ਦੱਸ ਕੇ ਗਏ ਭਾਜੀ ਵੀ ਉਹ ਸਾਰਾ ਜਿਹੜਾ ਤੁਸੀਂ ਮਜ਼ਾਰੇ ਦਾ ਪੁੱਛਦੇ ਵੀ ਸਾਰਾ ਕਰਾਈ ਜਾਣਾ, ਉਹਨੂੰ ਖਾਣ ਪੀਣ ਜੋਗੇ ਮਰ ਜਾਏ ਵਿਚਾਰੇ ਨੂੰ, ਮਣਕ ਦਾਣੇ ਦੇ ਕੇ ਬਾਕੀ ਸਾਰੇ ਚੱਕ ਲੈ ਜਾਣੇ। ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ ਜੀ, ਆਟਾ ਦਾਲ ਤੋਂ ਉੱਪਰ ਉੱਠ ਨਹੀਂ ਦਿੰਦੇ ਲੋਕਾਂ ਨੂੰ। ਬਸ ਉਹੀ ਕੀਤਾ ਹੈ ਨਾ, ਹੁਣ ਵੋਟਾਂ ਨੂੰ ਸਿਰਫ ਸਾਰੇ ਲੋਕਾਂ ਤਾਂ ਇਹਨਾਂ ਨੂੰ ਵੋਟਾਂ ਲਈ ਲੋਕ ਰੱਖੇ ਹੋਏ ਨੇ, ਤਾਂ ਲੋਕਾਂ ਨੂੰ ਵੀ ਮਾਰ ਦੇਣਾ, ਵੋਟ ਲਈ ਲੋਕ ਰੱਖੇ ਹੋ ਬਸ। ਇਹਦਾ ਹੱਲ ਕੀ ਹੋਊ ਜੀ? ਕੀ ਆਉਣ ਵਾਲਾ ਸਮਾਂ ਲੱਗਦਾ ਭਾਰਤ ਦੀ ਅਸੀਂ ਅਗਰ ਗੱਲ ਕਰੀਏ ਤੇ, ਜਾਂ ਪੰਜਾਬ ਦੀ ਗੱਲ ਕਰੀਏ, ਕੋਈ ਲੱਗਦਾ ਕੋਈ ਚੰਗਾ ਪਰਮਾਤਮਾ ਵੱਲੋਂ ਕੋਈ ਕਰਾਮਾਤ, ਪਰਮਾਤਮਾ ਵੱਲੋਂ ਕੋਈ ਮਿਹਰ? ਹਾਂਜੀ, ਕੋਈ ਹੱਲ ਲੋਕਾਂ ਨੇ ਉੱਠਣਾ ਪੈਣਾ। ਜੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਰਾਜਿਆਂ ਨੂੰ, ਬਾਈ ਧਾਰ ਰੰਗਜੇਬ ਦੇ ਥੱਲੇ ਲੱਗੇ, ਆਓ ਇਕੱਠੇ ਹੋ ਕੇ ਉਹਨਾਂ ਮੱਥਾ ਲਾਈਏ। ਪਰ ਉਹ ਨਾ ਮੱਥਾ ਲਾਉਣ ਦੀ ਵਜ੍ਹਾ ਗੁਰੂ ਗੋਬਿੰਦ ਸਿੰਘ ਲੜਨ ਲੱਗ ਪਿਆ। ਚਲੋ ਮਹਾਰਾਜ ਨੇ ਫਿਰ ਲੜੀਆਂ ਲੜਾਈਆਂ, ਉਹਦਾ ਸਿਰ ਭੰਨਿਆ, ਮੁਗਲ ਰਾਜ ਖਤਮ ਕਰਤਾ ਹਿੰਦੁਸਤਾਨ ਚੋਂ। ਇੱਦਾਂ ਇਹਨਾਂ ਨੂੰ ਕੋਈ ਲੋਕਾਂ ਨੇ ਉੱਠਣਾ ਪੈਣਾ ਜੱਗੀ ਜੀ। ਬਾਕੀ ਤਾਂ ਕੋਈ ਹਾਲੇ ਦਾ ਹੈ ਨਹੀਂ ਦਿਸਦਾ ਹੁਣ ਕੋਈ ਜੀ। ਬਿਲਕੁਲ ਜੀ, ਬਿਲਕੁਲ, ਲੋਕ ਉੱਠ ਕੇ ਤਰਨ ਤਾਂ। ਬਾਕੀ ਜਿਹੜਾ ਮੀਡੀਆ ਦੀ ਗੱਲ ਕਰਦੇ ਆ, ਤਾਂ ਫਾਇਦੇ ਵੀ ਬੜੇ ਆ ਪਰ ਨੁਕਸਾਨ ਵੀ ਬੜੇ ਆ। ਇਹ ਤਾਂ ਹੁਣ ਆਪਣੀ ਜੇਬ 'ਚ ਪਾਉਣਾ ਚਾਹੁੰਦੇ ਵੀ ਸਾਡੇ ਕੋਈ ਖਿਲਾਫ਼ ਬੋਲੇ ਹੀ ਨਾ। ਹਾਂ, ਜਿਵੇਂ ਬਾਕੀ ਸਾਰਾ ਕੁਛ ਜੇਬ ਦੇ ਵਿੱਚ ਹੈ ਜੀ, ਅਸੀਂ CBI ਦੀ ਗੱਲ ਕਰ ਲੈਂਦੇ ਹਾਂ, ਜਿਹੜੇ ਕਦੋਂ ਵੱਧ 14 ਸਾਲ ਬਾਅਦ 20 ਸਾਲ ਬਾਅਦ ਚੇਤਾ ਆ ਜਾਂਦਾ ਵੀ CBI ਨੂੰ, ਜਾਂ ਅਸੀਂ ਉਹ ਜਿਹੜਾ ਦੂਸਰਾ ਡਿਪਾਰਟਮੈਂਟ ਹੈਗਾ ਉਹਦੀ ਗੱਲ ਕਰ ਲੈਂਦੇ ਹਾਂ, ਇਨਕਮ ਟੈਕਸ ਵਾਲਾ। ਪਰ ਇੰਨਾ ਮੀਡੀਆ ਹੋਣ ਦੇ ਬਾਵਜੂਦ ਵੀ ਟਾਈਮ ਬੰਦੇ ਕੋਲ ਫੇਰ ਨਹੀਂ ਹੈ। ਦੇਖ ਲਓ ਜੀ, ਭਈ ਕਹਿੰਦੇ ਹਰ ਕਿਸੇ ਦੀ ਜੇਬ 'ਚ ਫੋਨ ਖੜ ਕੇ ਗੱਲ ਸਕਿੰਟਾਂ ਵਿੱਚ ਉਹ ਸਮੁੰਦਰੋਂ ਪਾਰ ਜਾਂਦੀ। ਬੈਂਕਾਂ ਵਿੱਚ ਨਾ ਜਾਣ ਦੀ ਲੋੜ ਰਹਿ ਗਈ, ਪੇਮੈਂਟ ETM ਦੇ ਨਾਲ ਉਹ ਪਲ ਬਾਹਰ ਜਾਂਦੀ। ਆਨਲਾਈਨ ਸ਼ਾਪਿੰਗ ਦੀ ਵਧੀ ਕਰੇਜ਼ ਜਾਂਦਾ, ਬੈਠੀ ਦੁਨੀਆ ਖਰੀਦਦੀ, ਸਮਾਨ ਬੇਸ਼ਮਾਰ ਜਾਂਦੀ। ਫੂਕਾਂ ਚੁੱਲ੍ਹੇ 'ਚ ਮਾਰਨ ਦਾ ਗਿਆ ਰਿਵਾਜ਼, ਕਿਧਰੇ ਬਿਨਾਂ ਧੂੰਏ ਤੋਂ ਰੋਟੀ ਹੋ ਗੈਸ 'ਤੇ ਤਿਆਰ ਜਾਂਦੀ। ਹਰ ਖੇਤਰ ਵਿੱਚ ਸਾਧਨ ਨਵੇਂ ਆਈ ਜਾਂਦੇ, 10 ਬੰਦਿਆਂ ਦੀ ਥਾਂ ਇੱਕੋ ਮਸ਼ੀਨ ਹੀ ਸਾਰ ਜਾਂਦੀ। ਇੰਨੀਆਂ ਸਹੂਲਤਾਂ ਹੋਣ ਦੇ ਬਾਵਜੂਦ ਰਾਜੇ ਘਾਟ ਸਮੇਂ ਦੀ ਅੱਜ ਵੀ ਲੋਕਾਂ ਨੂੰ ਮਾਰ ਜਾਂਦੀ। ਇੰਨੀਆਂ ਸਹੂਲਤਾਂ ਹੋਣ ਦੇ ਬਾਵਜੂਦ ਵੀ ਜੱਗੀ ਜੀ ਘਾਟ ਸਮੇਂ ਦੀ ਲੋਕਾਂ ਨੂੰ ਮਾਰ ਜਾਂਦੀ। ਬਿਲਕੁਲ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ, ਵਾਕਈ ਸਹੀ ਗੱਲ ਹੈ। ਸੁਰਿੰਦਰ ਸਿੰਘ ਜੀ, ਪਹਿਲੇ ਸਮੇਂ ਦੇ ਵਿੱਚ ਗੱਡਿਆਂ 'ਤੇ ਲੋਕ ਜਾਂਦੇ ਸੀਗੇ ਅਤੇ ਫਿਰ ਵੀ ਸਮਾਂ ਹੁੰਦਾ ਸੀ, ਦੋ ਦੋ ਚਾਰ ਚਾਰ ਦਿਨ ਰਹਿਣ ਦਾ, ਬਰਾਤਾਂ ਪੰਜ ਪੰਜ ਚਾਰ ਚਾਰ ਦਿਨ ਰਹਿੰਦੀਆਂ ਸੀ। ਅਤੇ ਹੁਣ ਗੱਡੀ ਮਿੰਟੋ ਮਿੰਟੀ ਪਹੁੰਚ ਜਾਂਦੀ ਹੈ ਅਤੇ ਤਾਂ ਵੀ ਟਾਈਮ ਨਹੀਂ ਕਿਸੇ ਕੋਲ, ਤਾਂ ਵੀ ਇਹ ਹਾਲਾਤ ਜਿਹੜੇ ਆ ਭਾਰਤ ਦੇ ਸਾਰੀ ਦੁਨੀਆ ਦੇ ਇਸ ਤਰ੍ਹਾਂ ਦੇ ਬਣੇ ਹੋਏ ਨੇ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਲਵਾਂਗੇ। ਦੇਖਦੇ ਰਹੋ ਜਸ ਪੰਜਾਬੀ ਜੀ। ਗੱਲਬਾਤ ਚੱਲ ਰਹੀ ਸੀ ਆਪਣੀ ਸੋਸ਼ਲ ਮੀਡੀਆ ਦੀ, ਖਾਸ ਤੌਰ 'ਤੇ ਚੱਲ ਰਹੀ, ਜਿੱਥੇ ਬਹੁਤ ਸਾਰੇ ਫਾਇਦੇ ਨੇ, ਬਹੁਤ ਸਾਰੇ ਨੁਕਸਾਨ। ਇਹ ਇਕੱਲੇ ਸੋਸ਼ਲ ਮੀਡੀਆ ਦੀ ਗੱਲ ਨਹੀਂ ਹੈ ਕਿ ਹਰ ਚੀਜ਼ ਦੇ ਇੱਦਾਂ ਹੀ ਹੁੰਦਾ। ਪਹਿਲਾਂ ਅਸੀਂ ਗੱਲ ਕਰਦੇ ਹੁੰਦੇ ਸੀ ਅਖਬਾਰਾਂ ਦੀ, ਕਿ ਅਖਬਾਰਾਂ ਜੀ ਇਹ ਫਲਾਨੀ ਪਾਰਟੀ ਦੀ ਅਖਬਾਰ ਹੈ ਅਤੇ ਫਲਾਨੀ ਪਾਰਟੀ ਦੀ, ਔਰ ਹੈ ਵੀ ਸੀ, ਲੱਗਦਾ ਵੀ ਸੀ ਪਤਾ। ਫਿਰ ਚੈਨਲ ਆ ਗਏ, ਜਦੋਂ ਚੈਨਲਾਂ ਦੇ ਵਿੱਚ ਵੀ ਇਹ ਕੰਮ ਹੋ ਗਿਆ, ਸ਼ੁਰੂ ਹੋ ਗਿਆ ਕੰਮ ਵੀ, ਆਹ ਫਲਾਨੇ ਚੈਨਲ ਅਤੇ ਫਲਾਨੇ ਚੈਨਲ ਆ, ਅਤੇ ਕਈ ਚੈਨਲ ਤਾਂ ਇਹੋ ਜਿਹੇ ਸੀ ਜਿਨ੍ਹਾਂ ਨੇ 24 ਘੰਟੇ ਇੱਕੋ ਹੀ ਨਾਮ ਜਪਣਾ ਹੁੰਦਾ ਸੀ, ਆਪਣੇ ਮੁਰਸ਼ਦ ਦਾ ਕਹਿ ਲਓ, ਆਪਣੇ ਮਾਲਕ ਦਾ ਕਹਿ ਦਿਓ ਚੈਨਲ ਦੇ, ਤਾਂ ਕੋਈ ਗੱਲ ਹੁੰਦੀ, ਚਾਹੇ ਮੌਸਮ ਦਾ ਹਾਲ ਦੱਸਣਾ ਤਾਂ ਉਹਦੇ ਵਿੱਚ ਵੀ ਮਾਲਕ ਦਾ ਨਾਂ ਦੱਸ ਕੇ ਅਤੇ ਫਿਰ ਉਹ ਨਾਂ ਦੱਸਦੇ ਸੀ। ਲੀਡਰਾਂ ਦੀ ਗੱਲ ਆਪਾਂ ਕਰਦੇ ਚੈਨਲਾਂ ਦੀ, ਅਤੇ ਚੈਨਲਾਂ ਦੇ ਵਿੱਚ ਹੁਣ ਨੈਸ਼ਨਲ ਮੀਡੀਆ ਜਦੋਂ ਆਇਆ ਤਾਂ ਨੈਸ਼ਨਲ ਮੀਡੀਆ ਦੇ ਵਿੱਚ ਫਿਰ ਇਹ ਆ ਗਿਆ ਕਿ ਉਹਦੇ 'ਚ ਵੀ ਬਹੁਤ ਸਾਰੇ ਚੈਨਲ ਜਿਹੜੇ ਹੈਗੇ ਨੇ ਉਹ ਕਹਿੰਦੇ ਜੀ ਮੋਦੀ ਸਾਹਿਬ ਨੇ, ਅਤੇ ਮੋਦੀ ਸਾਹਿਬ ਦੀ ਹੀ ਗੱਲ ਕਰਦੇ ਸੀਗੇ, ਸਰਕਾਰ ਦੀ ਗੱਲ ਕਰਦੇ ਸੀ। ਅਤੇ ਟਕੈਤ ਸਾਹਿਬ ਨੇ ਚੰਗਾ ਇੱਕ ਚੈਨਲ ਦੇ ਉੱਪਰ ਇਹਨਾਂ ਨੂੰ ਮੰਜੀ ਠੋਕੀ ਸੀਗੀ ਵੀ ਤੁਸੀਂ ਸਾਰੇ ਉਹਦੇ ਪਰਿਵਰਤਾ ਮੈਂਬਰ ਬਣ ਕੇ ਤੁਸੀਂ ਕੰਮ ਕਰ ਰਹੇ ਹੋ ਜਿੰਨੇ ਵੀ ਚੈਨਲ ਹੈਗੇ ਆ। ਸੋ ਇਹ ਸਾਰਾ ਕੁਛ ਗੱਲ ਸੋਸ਼ਲ ਮੀਡੀਆ 'ਤੇ ਅਸੀਂ ਕੀਤੀ ਹੈ, ਪਰ ਸੋਸ਼ਲ ਮੀਡੀਆ ਬਲਕਿ ਕੁਛ ਵੀ ਹਿੰਦੁਸਤਾਨ ਦੀ ਅਸੀਂ ਗੱਲ ਕਰੀਏ ਤਾਂ ਕਾਨੂੰਨ ਵੀ ਸਰਕਾਰ ਦੇ ਅੰਡਰ ਹੈ, ਜੋ ਸਰਕਾਰ ਕਹਿੰਦਾ ਉਹ ਕਾਨੂੰਨ ਕਰਦਾ। ਮੁੱਕਦੀ ਗੱਲ ਇਹ ਹੈ ਜੀ, 100 ਹੱਥ ਰਸਾ ਸਿਰੇ 'ਤੇ ਗੰਢ, ਜੇ ਅਸੀਂ
एजुकेशनल एजुकेशन का काम करते कानून अपना काम हो बाहरले मुल्कां वांगू कानून इन्हां दी जेब दे विच ना होवे बाहरले मुल्कां दे कदे नहीं मेरे ख्याल ट्रंप साहब इन्नी देर रहे कदे नहीं उन्हें कहा होना फोन करके किसी नूं वी ठोक दिओ बंदा इह विरोधी धिर दा ठोक दिओ ट्रंप साहब तो थोड़ी उम्मीद की जा सकती बाकी जिहड़े कोई भी लीडर ने कदे इदां दा किसे नहीं होएगा कि कानून नूं अपने अंडर जां अपनी जेब दे विच पा के रख्या होगा। उम्मीद करता जी प्रोग्राम तुहानूं वधिया लग्गिया होएगा। ईमेल कर सकते हो jaggi@justbroadcasting.com जां फिर info@justbroadcasting.com। फेसबुक ट्विटर तो इलावा वट्सअप नंबर है, मेरा सैल नंबर हैगा 209-450-3362 कितने भी संपर्क कर सकते हो। नाल नाल असीं बेनती करते क्योंकि प्रोग्राम सारे ही देखते हैं, सारिया पार्टियां वाले देखते हैं, बीजेपी वाले जो कोई भाई साहब दोस्त मित्र है साढ़े बहुत सारे इतने भी तो इंडिया भी उन्होंने असं जरूर बेनती करते हूँ भी भाई करो कुछ बहुत माड़ा हाल है। कुछ एक सरकार के नुमाइंदे सोचने नाल कुछ नहीं हुंदा, लोगों का भी कुछ सोचो तो वो अगे भाई साढ़े जान पछाणे तो यही जवाब दे देंगे जी साडा कोई बस नहीं चलता। सो बस लोगों को चलाना पैना। अखीर दे सब प्यार भरी सत श्री अकाल, खुश रहो, खुश रखो, रब रखा, जीवे पंजाब जीवे पंजाबी, नानक नाम चढ़दी कला, तेरे भाणे सरबत दा भला।